ਮੈਂ ਉਸ ਕੁੱਲ ਮਾਲਕ ਪਰਮਾਤਮਾ ਸਾਵਣ ਕਿਰਪਾਲ ਦੇ ਚਰਨਾਂ ਵਿੱਚ ਨਮਸਕਾਰ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਆਪਦਾ ਜਸ਼ ਕਰਨ ਦਾ ਮੌਕਾ ਦਿੱਤਾ ਹੈ ਕਿ ਉਹਨਾਂ ਦੀ ਹੀ ਦਇਆ ਹੈ ਨਹੀਂ ਅੱਜ ਕੱਲ੍ਹ ਯੁੱਗ ਦੇ ਵਿੱਚ ਅਸੀਂ ਪੁੱਲੇ ਭਟਕੇ ਜੀ ਕਦੋਂ ਸਤਸੰਗ ਵਾਸਤੇ ਟਾਈਮ ਕੱਢ ਸਕਦੇ ਹਾਂ, ਕਦੋਂ ਅਭਿਆਸ ਵਾਸਤੇ ਟਾਈਮ ਕੱਢ ਸਕਦੇ ਹਾਂ। ਸਾਨੂੰ ਪਤਾ ਹੈ ਕਿ ਕਿੰਨਾ ਖਿਆਲ ਸਾਡਾ ਦੁਨੀਆ ਵਿੱਚ ਫੈਲ ਚੁੱਕਿਆ ਹੈ। ਇੱਕ ਸਕਿੰਟ ਵੀ ਸਾਡਾ ਜਿਹੜਾ ਮਨ ਹੈ ਉਹ ਟਿਕਦਾ ਨਹੀਂ ਗਾ, ਹਿਰਨ ਦੀ ਤਰ੍ਹਾਂ ਬੈਠਿਆਂ ਦਾ ਵੀ ਭੱਜਿਆ ਫਿਰਦਾ ਹੈ, ਸੋਇਆਂ ਦਾ ਵੀ ਭੱਜਿਆ ਫਿਰਦਾ ਹੈ। ਜਦ ਅਸੀਂ ਕਿਤੇ ਸਫ਼ਰ ਕਰਦੇ ਹਾਂ ਫਿਰ ਵੀ ਇਹ ਕਿਤੇ ਨਾ ਕਿਤੇ ਜਹਾਜ਼ ਚੋਂ ਬਾਹਰ ਵੀ ਕਿਤੇ ਨਾ ਕਿਤੇ ਨਿਕਲ ਕੇ ਤੁਰਿਆ ਫਿਰਦਾ ਹੁੰਦਾ ਹੈ। ਤੋ ਇਹ ਪਰਮਾਤਮਾ ਉਸ ਕਿਰਪਾਲ ਦੀ ਦਇਆ ਹੈ ਜਿਹੜਾ ਉਸਨੇ ਦਇਆ ਕਰਕੇ ਸਾਨੂੰ ਆਪਦਾ ਟਾਈਮ ਦਿੱਤਾ ਹੈ, ਭਗਤੀ ਦਾ ਟਾਈਮ ਦਿੱਤਾ ਹੈ, ਭਗਤੀ ਦਾ ਪਦਾਰਥ ਦਿੱਤਾ ਹੈ। ਮੈਂ ਕਈ ਦਿਨਾਂ ਤੋਂ ਤੁਹਾਨੂੰ ਦੱਸਦਾ ਆਇਆ ਹੈ ਕਿ ਸਭ ਸੰਤਾਂ ਨੇ ਕਿਸੇ ਵੀ ਤੁਸੀਂ ਮਹਾਤਮਾ ਦੇ ਗ੍ਰੰਥ ਨੂੰ ਪੜ੍ਹ ਲਓ, ਲੇਖਨੀ ਨੂੰ ਪੜ੍ਹ ਲਓ, ਖਾਸ ਕਰ ਦਸਾਂ ਗੁਰੂਆਂ ਦਾ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਦੇ ਵਿੱਚ ਬਹੁਤ ਸਾਰੇ ਮਹਾਤਮਾ ਦੀ ਬਾਣੀ ਹੈ ਜਿਹੜੀ ਬਿਲਕੁਲ ਸੁਰੱਖਿਅਤ ਹੈ, ਜਿਵੇਂ ਉਹਨਾਂ ਦੇ ਜ਼ਬਾਨ ਦੇ ਵਿੱਚੋਂ ਨਿਕਲੀ ਸੀ। ਇਹਦੇ ਵਿੱਚ ਘਾਟਾ ਵਾਧਾ ਕੋਈ ਤਬਦੀਲੀ ਨਹੀਂ ਕਰੀ ਗਈ। ਬਾਕੀ ਜਿੰਨੀਆਂ ਬਾਣੀਆਂ ਹਨ ਉਹਨਾਂ ਵਿੱਚ ਥੋੜ੍ਹੀ ਬਹੁਤੀ ਭੰਨ ਤੋੜ ਘੱਟ ਵੱਧ ਕਰਿਆ ਹੋਇਆ ਹੈ। ਉਹਦੇ ਵਿੱਚੋਂ ਸਾਨੂੰ ਸੱਚ ਔਰ ਝੂਠ ਦਾ ਨਿਰਣਾ ਕਰਨਾ ਬੜਾ ਔਖਾ ਹੁੰਦਾ ਹੈ, ਹਾਲਾਂਕਿ ਕੋਈ ਮੁਸ਼ਕਿਲ ਵੀ ਨਹੀਂ, ਪਰ ਕਈ ਐਸੀਆਂ ਤੁਕਾਂ ਹੁੰਦੀਆਂ ਹਨ ਜਿਹੜੀਆਂ ਸੰਸਾਰ ਦੀ ਜ਼ਬਾਨ 'ਤੇ ਚੜ੍ਹ ਜਾਂਦੀਆਂ ਹਨ। ਅੱਜ ਅਗਰ ਅਸੀਂ ਉਹਨੂੰ ਹੋਰ ਪਾਸੇ ਸਮਝਾਉਂਦੇ ਹਾਂ ਤਾਂ ਉਹਨਾਂ ਦੇ ਦਿਮਾਗ 'ਚ ਨਹੀਂ ਉਤਰਦੀਆਂ ਗਈਆਂ, ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਜੋ ਬਾਣੀ ਹੈ ਇਹ ਉਸੇ ਰੂਪ ਵਿੱਚ ਹੈ ਜੋ ਕਿਸੇ ਸੰਤ ਦੇ ਮੂੰਹ 'ਚੋਂ ਨਿਕਲੀ ਸੀ। ਬੜੀ ਇਹਦੀ ਸੰਭਾਲ ਹੈ। ਮੈਂ ਦੱਸਦਾ ਹੁੰਦਾ ਕਿ ਇਹਦੇ ਅੰਦਰ ਚਾਰ ਚੀਜ਼ਾਂ ਦੀ ਮਹਿਮਾ ਹੈ। ਨਾਮ ਦੀ ਔਰ ਗੁਰੂ ਦੀ, ਸਤਸੰਗ ਦੀ, ਕਰਨੀ ਦੀ। ਬਾਕੀ ਇਹਦੇ ਵਿੱਚ ਮਸਾਲਾਂ ਦੇ ਕੇ ਦੱਸਿਆ ਹੈ ਕਿ ਕਾਮ ਦੇ ਅਸੀਂ ਅਗਰ ਵਸ ਵਿੱਚ ਪੈ ਜਾਂਦੇ ਹੈ ਸਾਡਾ ਕਿਤਨਾ ਨੁਕਸਾਨ ਹੈ, ਕਿਉਂਕਿ ਕਾਮ ਅਤੇ ਨਾਮ ਦੀ ਦੁਸ਼ਮਣੀ ਹੈ। ਅਗਰ ਕ੍ਰੋਧ ਦੇ ਅਸੀਂ ਸ਼ਿਕਾਰ ਹੁੰਦੇ ਹਾਂ ਤਾਂ ਕ੍ਰੋਧ ਸਾਡੇ ਨਾਲ ਕੀ ਕਰਦਾ ਹੈ, ਲੋਭ ਕੀ ਕਰਦਾ ਹੈ। ਇਹਨਾਂ ਚੀਜ਼ਾਂ ਤੋਂ ਸਭ ਤੋਂ ਬਰਝ ਕੇ ਇਹਦੇ ਵਿੱਚ ਸਾਨੂੰ ਪਿਆਰ ਨਾਲ ਕਿਹਾ ਹੈ ਕਿ ਤੁਸੀਂ ਅਗਰ ਮੁਕਤੀ ਹਾਸਲ ਕਰਨੀ ਹੈ ਤਾਂ ਤੁਸੀਂ ਕਿਸੇ ਮਹਾਤਮਾ ਕੋਲ ਜਾਓ। ਕਿਹੜੇ ਮਹਾਤਮਾ ਕੋਲ? ਜਿਹਨੇ ਆਪਦੀ ਜ਼ਿੰਦਗੀ ਦੇ ਵਿੱਚ
ਉਸ ਪਰਮਾਤਮਾ ਦੀ ਖੋਜ ਕਰੀ ਹੈ, ਮਨ ਇੰਦਰੀਆਂ ਦੀ ਗੁਲਾਮੀ ਤੋਂ ਆਜ਼ਾਦ ਹੈ। ਮਹਾਰਾਜ ਕਿਰਪਾਲ ਕਹਿੰਦੇ ਹੁੰਦੇ ਸੀ, ਪੜ੍ਹਿਆ ਪੜ੍ਹਾ ਸਕਦਾ ਹੈ, ਜੁੜਿਆ ਹੀ ਜੋੜ ਸਕਦਾ ਹੈ। ਤੋ ਨਾਮ ਦੀ ਮਹਿਮਾ ਕਰੀ ਹੈ ਕਿ ਨਾਮ ਤੋਂ ਬਗੈਰ ਮੁਕਤੀ ਨਹੀਂ। ਸੰਸਾਰ ਦੇ ਵਿੱਚੋਂ ਨਾ ਮਾਤਾ ਨੇ ਨਾਲ ਜਾਣਾ, ਨਾ ਪਿਤਾ ਨੇ ਸਾਥ ਜਾਣਾ ਹੈ, ਨਾ ਭੈਣ, ਨਾ ਭਾਈ, ਨਾ ਧਨ ਦੌਲਤ, ਨਾ ਕੋਈ ਮਹਿਲ ਮਾੜੀਆਂ ਸਾਡੇ ਸਾਥ ਜਾਣੀਆਂ ਹਨ। ਅਗਰ ਸਾਥ ਜਾਣ ਵਾਲਾ ਹੈ ਤਾਂ ਉਹ ਨਾਮ ਹੈ। ਗੁਰੂ ਸਾਹਿਬ ਕਹਿੰਦੇ, ਬਿਨ ਨਾਮੇ ਕੋ ਸੰਗ ਨਾ ਸਾਥੀ, ਮੁਕਤੇ ਨਾਮ ਧਿਆਮਣਿਆ। ਹੁਣ ਉਹ ਨਾਮ ਜਿਹੜਾ ਮਹਾਤਮਾ ਨੇ ਅਮੁੱਲ ਕਰਕੇ ਲਿਖਿਆ ਹੈ, ਉਹ ਬਗੈਰ ਗੁਰੂ ਤੋਂ ਨਾਮ ਨਹੀਂ ਮਿਲਦਾ ਗਾ। ਆਪ ਪਿਆਰ ਨਾਲ ਕਹਿੰਦੇ ਹੈ, ਪੜ ਪੜ ਥੱਕੇ ਸ਼ਾਂਤ ਨਾ ਆਏ, ਬਿਨ ਸਤਿਗੁਰੂ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਇਹ ਉਸ ਪਰਮਾਤਮਾ ਨੇ ਕਾਨੂੰਨ ਨਹੀਂ ਬਣਾ ਦਿੱਤਾ ਹੈ ਕਿ ਤੁਸੀਂ ਜਿੰਨਾ ਮਰਜ਼ੀ ਪੜ੍ਹ ਲਓ, ਥੱਕ ਜਾਓ, ਚੂਰ ਹੋ ਜਾਵੋ, ਤੁਹਾਡੇ ਮਨ ਨੂੰ ਸ਼ਾਂਤੀ ਨਹੀਂ ਆਏਗੀ, ਪੜ੍ਹ ਪੜ੍ਹਾ ਕੇ ਤੁਸੀਂ ਨਾਮ ਪ੍ਰਾਪਤ ਨਹੀਂ ਕਰ ਸਕਦੇ। ਬਿਨ ਸਤਿਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਇਹ ਕੁਦਰਤੀ ਕਾਨੂੰਨ ਉਸ ਪਰਮਾਤਮਾ ਦਾ ਖੁਦ ਹੀ ਬਣਾਇਆ ਹੋਇਆ ਹੈ। ਉਹ ਖੁਦ ਹੀ ਆਪ ਕਿਸੇ ਨਾ ਕਿਸੇ ਇਨਸਾਨ ਦੇ ਵਿੱਚ ਆਪਣੀ ਕਲਾ ਰੱਖਦਾ ਹੈ, ਆਪਣੀ ਤਾਕਤ ਰੱਖਦਾ ਹੈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਕਿ ਅਸੀਂ ਉਹਨੂੰ ਤਾਕਤ ਵੀ ਨਹੀਂ ਕਹਿ ਸਕਦੇ ਗੇ, ਤਾਕਤ ਵੀ ਮਿਨੀ ਜੋਖੀ ਹੁੰਦੀ ਹੈ, ਉਹ ਜੋ ਕੁਛ ਹੁੰਦਾ ਹੈ ਸੋ ਹੁੰਦਾ ਹੈ, ਉਹ ਇੱਕ ਬਰੂਪੀਆ ਦੀ ਤਰ੍ਹਾਂ ਹੁੰਦਾ ਹੈ, ਬਾਹਰੋਂ ਬਹੁਤ ਛੋਟਾ ਜੀਵਨ ਬਤੀਤ ਕਰਦਾ ਹੈ, ਅੰਦਰੋਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ। ਪਰਮਾਤਮਾ ਨੇ ਭਗਤੀ ਦਾ ਪਦਾਰਥ ਉਸ ਨੂੰ ਦਿੱਤਾ ਹੁੰਦਾ ਹੈ। ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ ਕਿ ਭਾਈ ਰੇ ਗੁਰਬਿਨ ਗਿਆਨ ਨਾ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਬੜੇ ਪਿਆਰ ਨਾਲ ਕਹਿੰਦੇ ਕਿ ਹੇ ਪਿਆਰਿਓ, ਗੁਰਬਿਨ ਭਗਤ ਨਾ ਹੋਏ, ਪੁੱਛੋ ਬਰਮੇ ਨਾਰਦਾ ਵੇਦ ਵਿਆਸਾ ਕੋਏ। ਤੁਸੀਂ ਬਰਮਾ ਦੇ ਪੁਰਾਣ ਪੜ੍ਹ ਕੇ ਦੇਖ ਲਓ, ਜੋ ਨਾਰਦ ਦੇ ਸੂਤਰ ਹੈ ਉਹਨਾਂ ਨੂੰ ਪੜ੍ਹ ਕੇ ਦੇਖ ਲਓ, ਪੁੱਛੋ ਬਰਮੇ ਨਾਰਦਾ ਵੇਦ ਵਿਆਸਾ ਕੋਏ। ਵਿਆਸ ਨੇ 18 ਪੁਰਾਣ ਚਾਰ ਵੇਦਾਂ ਨੂੰ ਮੱਥ ਕੇ ਲਿਖੇ, ਚਾਰਾਂ ਵੇਦਾਂ ਦੇ ਅੰਦਰ ਵਿੱਚ ਵੀ ਨਾਮ ਦੀ ਮਹਿਮਾ ਹੈ ਕਿ ਨਾਮ ਤੋਂ ਬਗੈਰ ਮੁਕਤੀ ਨਹੀਂ। ਔਰ ਇਹ ਲਿਖਿਆ ਉਹਦੇ ਵਿੱਚ ਕਿ ਰਿਖੀ ਮੁਨੀ ਤੋਂ ਬਗੈਰ ਨਾਮ ਨਹੀਂ ਮਿਲਦਾ ਗਾ। ਕਿਤੇ ਉਹਨਾਂ ਨੂੰ ਸੰਤ ਕਹਿਤਾ, ਕਿਤੇ ਗੁਰੂ ਕਹਿਤਾ, ਕਿਤੇ ਸਾਧ ਕਹਿਤਾ, ਕਿਤੇ ਰਿਖੀ ਕਹਿਤਾ, ਮੁਨੀ ਕਹਿਤਾ। ਸੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਆ ਗੁਰੂ ਦੀ ਮਹਿਮਾ ਹੈ। ਤੀਸਰੀ ਸਤਸੰਗ, ਸਤਸੰਗ ਦੇ ਵਿੱਚ ਆ ਕੇ ਸਾਨੂੰ ਸਾਡੀਆਂ ਗਲਤੀਆਂ ਦਾ ਪਤਾ ਲੱਗਦਾ ਹੈ। ਜਦੋਂ ਮਹਾਤਮਾ ਸਾਨੂੰ ਸਾਡੀਆਂ ਗਲਤੀਆਂ ਦੱਸਦੇ ਹੈ, ਮੈਂ ਦੱਸਦਾ ਹੁੰਦਾ ਕਿ ਸਿਰਫ ਦੋ ਪ੍ਰਕਾਰ ਦੇ ਆਦਮੀ ਸਾਡੀ ਗਲਤੀ ਦੱਸ ਸਕਦੇ ਹੈ। ਇੱਕ ਤਾਂ ਜੋ ਸਾਡਾ ਵਿਰੋਧੀ ਹੈ, ਉਹਨੇ ਤਾਂ ਅਨਚੱਕ ਅਲਾਣੀਆਂ ਕਹਿ ਦੇਣਾ ਕਿ ਤੇਰੇ ਅੰਦਰੇ ਨੁਕਸ ਹੈ।
ਹੁਣ ਕਾਇਦਾ ਤੇ ਹੈ ਕਿ ਅਸੀਂ ਉਹਦਾ ਧੰਨਵਾਦ ਕਰੀਏ ਕਿ ਸਾਨੂੰ ਉਸਨੇ ਸਾਡਾ ਨੁਕਸ ਦੱਸਿਆ। ਆਪਾਂ ਕੀ ਕਰਦੇ ਹੈ ਕਿ ਉਸ ਦੇ ਨੁਕਸ ਮੰਨਣ ਦੀ ਬਜਾਏ, ਕੱਢਣ ਦੀ ਬਜਾਏ ਉਹਦੀ ਵਿਰੋਧਤਾ ਕਰਦੇ ਹਾਂ। ਤੋ ਸੰਤ ਮਹਾਤਮਾ ਕਹਾਣੀ ਪਾ ਕੇ ਕਹਿ ਦਿੰਦੇ ਹੈ ਵੀ ਆਹ ਐਬ ਛੱਡੋ। ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨਾ। ਉਹ ਕਿਸੇ ਦਾ ਨਾਂ ਨਹੀਂ ਲੈਂਦੇ, ਉਹ ਸਾਂਝੀ ਬਾਤ ਕਿ ਇਹ ਬੁਰਿਆਈਆਂ ਕਿਆ ਔਰਤ ਕਿਆ ਮਰਦ, ਚਾਹੇ ਕਿਸੇ ਵੀ ਸਮਾਜ ਦਾ ਕਿਸੇ ਵੀ ਮੁਲਕ ਦਾ ਹੈ, ਇਹ ਬੁਰਿਆਈਆਂ ਹਰ ਇੱਕ ਨੂੰ ਘੇਰੀ ਬੈਠੀਆਂ ਕਿ ਕਾਮ ਹੈ, ਕ੍ਰੋਧ, ਲੋਭ, ਮੋਹ, ਹੰਕਾਰ, ਹਰ ਇੱਕ ਜਗ੍ਹਾ ਜਿੱਥੇ ਮਰਜ਼ੀ ਚਲੇ ਜਾਓ, ਮੌਤ, ਪਦੈ, ਸਭ ਕੁਛ ਤੁਹਾਨੂੰ ਮਿਲੇ। ਇਸ ਵਾਸਤੇ ਸੰਤ ਮਹਾਤਮਾ ਬੜੇ ਪਿਆਰ ਨਾਲ ਉਹ ਸਾਨੂੰ ਸਮਝਾਉਂਦੇ ਹੈ ਕਿ ਸਤਸੰਗ ਤੇ ਉਹਨਾਂ ਨੇ ਇਸੇ ਵਾਸਤੇ ਜ਼ੋਰ ਦਿੱਤਾ ਕਿ ਸਤਸੰਗ ਤੋਂ ਬਗੈਰ ਸਾਨੂੰ ਸੋਝ ਹੀ ਨਹੀਂ ਆਉਂਦੀ ਗੀ। ਭਾਗਵਤ ਪੁਰਾਣ ਦੇ ਅੰਦਰ ਕਥਾ ਆਉਂਦੀ ਹੈ ਕਿ ਇੱਕ ਬੱਕਰੀ ਤੇ ਸ਼ੇਰ ਚਪਟਣ ਲੱਗਿਆ, ਉਹ ਲੰਮੀ ਪੈ ਗਈ, ਆਪਣੀ ਬੋਲੀ ਚ ਲੱਗੀ ਕਰਨ ਛਰਨ ਛਰਨ। ਉਹ ਜਾਨਵਰ ਨੇ ਉਸ ਨੂੰ ਆਜ਼ਾਦ ਕਰ ਦਿੱਤਾ ਕਿ ਬੁੱਢੀ ਬੱਕਰੀ ਹੈ, ਇਹਨੇ ਮੇਰੀ ਸ਼ਰਨ ਮੰਗੀ ਹੈ, ਇਹ ਸ਼ਰਨ ਵਿੱਚ ਆਈ ਹੈ। ਉਹਨੇ ਹਾਥੀ ਨੂੰ ਹੁਕਮ ਦਿੱਤਾ ਬਈ ਤੁਸੀਂ ਇਸ ਨੂੰ ਜਦੋਂ ਪਾਣੀ ਪਿਆ ਕੇ ਲਿਆਉਂਦੇ, ਪਾਣੀ ਪੀਣ ਜਾਂਦੇ, ਆਪਣੀ ਪਿੱਠ ਤੇ ਚੁੱਕ ਕੇ ਲਿਜਾਇਆ ਕਰੋ, ਔਰ ਇਸ ਦਾ ਖਾਣੇ ਦਾ ਵੀ ਇੰਤਜ਼ਾਮ ਤੁਸੀਂ ਕਰਨਾ ਹੈ। ਤੋ ਹਾਥੀ ਜਦੋਂ ਪਾਣੀ ਤੇ ਜਾਂਦੇ, ਉਸ ਬੱਕਰੀ ਨੂੰ ਆਪਣੀ ਪਿੱਠ ਤੇ ਬਿਠਾ ਕੇ ਲਿਜਾਣਾ, ਜਾਂ ਜਿਹੜੇ ਫਲ ਉਹ ਖਾ ਨਹੀਂ ਸਕਦੀ ਸੀਗੀ, ਹਾਥੀ ਦੇ ਉੱਪਰ ਬੱਕਰੀ ਹੁੰਦੀ ਸੀ, ਉਹ ਹਾਥੀ ਨੇ ਉਹਦੇ ਨੀਚੇ ਜਾ ਕੇ ਖੜ ਜਾਣਾ ਵੀ ਆਸਾਨੀ ਨਾਲ ਖਾ ਲੇ। ਇਹ ਕਾਹਦਾ ਪ੍ਰਤਾਪ ਆ ਬਈ? ਸ਼ਰਨ ਦਾ। ਤੋ ਸ਼ੇਰ ਨੇ ਸ਼ਰਨ ਆਈ ਨੂੰ ਆਪਦੀ ਉਹਦੀ ਲਾਜ ਰੱਖੀ। ਇਸੇ ਤਰ੍ਹਾਂ ਜਦ ਅਸੀਂ ਸੱਚੇ ਦਿਲੋਂ ਕਿਸੇ ਕਮਾਈ ਵਾਲੇ ਮਹਾਤਮਾ ਦੀ ਸ਼ਰਨ ਲੈਂਦੇ ਹਾਂ, ਉਹਨੂੰ ਵੀ ਸਾਡੀ ਲਾਜ ਹੁੰਦੀ ਹੈ। ਜੋ ਨਾਮਦਾਨ ਦੇ ਵਕਤ ਉਹ ਸਾਡੇ ਨਾਲ ਵਾਅਦਾ ਕਰਦਾ ਹੈ, ਉਹ ਵਾਅਦਾ ਜ਼ਰੂਰ ਨਿਭਾਉਂਦਾ ਹੈ, ਲੇਕਿਨ ਜਿਹੜੀਆਂ ਸਿੱਖ ਦੇ ਅੰਦਰ ਕਮੀਆਂ ਹਨ ਜਾਂ ਜਿੰਨਾ ਕੁ ਕਰ ਸਕਦਾ ਹੈ, ਕੁਛ ਸ਼ਿਸ਼ ਦੀਆਂ ਵੀ ਡਿਊਟੀਆਂ ਹਨ ਜਿਹੜੀਆਂ ਉਹਨੂੰ ਦੱਸੀਆਂ ਜਾਂਦੀਆਂ ਹਨ ਵੀ ਇਤਨਾ ਕਾਰੋਬਾਰ ਕਰਨਾ ਹੈ, ਜੇ ਨਾਮ ਲੈ ਕੇ ਫਿਰ ਵੀ ਮਨ ਇੰਦਰੀਆਂ ਦਾ ਗੁਲਾਮ ਰਿਹਾ, ਸ਼ਰਾਬਾਂ ਕਬਾਬਾਂ 'ਚ ਲੱਗਿਆ ਰਿਹਾ, ਤੋ ਗੁਰੂ ਵਿਚਾਰਾ ਕੀ ਕਰੇ ਜੇ ਸਿੱਖਣ ਮੇ ਚੂਕ, ਅੰਧੇ ਏਕ ਨਾ ਲੱਗੀ ਜਿਉ ਵਾਸ ਵਜਾਈ ਫੂਕ। ਤੋ ਸਤਸੰਗ ਹਰ ਮਹਾਤਮਾ ਨੇ ਗਾਈ ਹੈ। ਕਬੀਰ ਸਾਹਿਬ ਕਹਿੰਦੇ ਹੈ, ਕਬੀਰਾ ਸੰਗਤ ਸਾਧ ਕੀ ਅੰਤ ਕਰੇ ਨਿਰਭਾ। ਅਗਰ ਅੰਤ ਵੇਲੇ ਸਾਨੂੰ ਸਹਾਈ ਹੋਣ ਵਾਲੀ ਹੈ ਤੇ ਉਸ ਮਹਾਤਮਾ ਦੀ ਸੰਗਤ ਹੈ। ਸਤਸੰਗ ਦੇ ਅੰਦਰ ਇਹ ਕਹਾਣੀ ਮਹਾਰਾਜ ਸਾਵਨ ਸਿੰਘ ਵੀ ਸਾਨੂੰ ਸਮਝਾਉਂਦੇ ਰਹੇ, ਮਹਾਰਾਜ ਕਿਰਪਾਲ
ਮੈਂ ਵੀ ਤੁਹਾਨੂੰ ਕਈ ਦਫ਼ਾ ਸਤਸੰਗ ਦੱਸੀ ਹੈ ਕਿ ਇੱਕ ਮਹਾਜਨ ਸੀ, ਉਹ ਆਪਦੀ ਅਸਾਮੀ ਤੋਂ ਕੁਛ ਪੈਸੇ ਲੈਣ ਵਾਸਤੇ ਗਿਆ। ਉਸਨੇ ਜੋ ਕੁਛ ਵੀ ਉਹਦਾ ਘਰ ਦੇ ਅੰਦਰ ਮਾਲ ਸੀ ਸਭ ਕੁਰ ਕਰ ਲਿਆ। ਇੱਕ ਪੈਸੇ ਦੀ ਉਸਦੇ ਨਾਲ ਉਸਨੇ ਕੋਈ ਰਹਿਤ ਨਾ ਕੀਤੀ। ਤਾਂ ਜੱਟ ਨੇ ਸੋਚਿਆ ਵੀ ਇਸ ਨੇ ਮੇਰੇ ਤੇ ਕੋਈ ਉਪਕਾਰ ਨਹੀਂ ਕੀਤਾ, ਕੋਈ ਛੋਟ ਨਹੀਂ ਛੋਟੀ, ਮੈਂ ਇਸ ਦਾ ਜਿਹੜਾ ਬਿਸਤਰਾ ਹੈ ਉਹ ਚੁੱਕ ਕੇ ਸਟੇਸ਼ਨ ਤੇ ਛੱਡ ਕੇ ਨਹੀਂ ਆਊਂਗਾ। ਤੁਹਾਨੂੰ ਪਤਾ ਹੈ ਕਿ ਜ਼ਿਮੀਂਦਾਰ ਦੀ ਨਾਰਾਜ਼ਗੀ ਤੋਂ ਡਰਦਾ ਕੋਈ ਉਹਦਾ ਸਮਾਨ ਹੋਰ ਨਾ ਚੁੱਕੇ। ਤਾਂ ਉਹ ਸ਼ਾਹੂਕਾਰ ਕਹੇ ਵੀ ਕੋਈ ਮੇਰਾ ਸਟੇਸ਼ਨ ਤੇ ਬਿਸਤਰਾ ਛੱਡਿਆ ਆਵੇ, ਮੈਂ ਉਸਨੂੰ ਮਜ਼ਦੂਰੀ ਦੇ ਦੂੰਗਾ। ਉੱਥੇ ਮਹਾਤਮਾ ਆ ਰਹੇ ਸੀ, ਅੱਛੀ ਕਮਾਈ ਵਾਲੇ ਸੀ, ਅੰਦਰ ਜਾਂਦੇ ਸੀ। ਤਾਂ ਉਹ ਆਦੇ ਵੀ ਮੈਂ ਹੀ ਤੇਰਾ ਮਜ਼ਦੂਰੀ ਦਾ ਕੰਮ ਕਰਦਾ ਹਾਂ, ਪਰ ਇੱਕ ਸ਼ਰਤ ਦੀ ਮੈਂ ਮਜ਼ਦੂਰੀ ਲਊਂਗਾ, ਅਗਰ ਉਹ ਮਨਜ਼ੂਰ ਹੈ ਤਾਂ ਤੂੰ ਕਰ ਲੈ। ਕਿ ਯਾਦਾ ਤੂੰ ਕਥਾ ਕਰੀ, ਮੈਂ ਹੂੰ ਹੂੰ ਕਰਦਾ ਜਾਊਂਗਾ। ਤੋ ਯਾ ਮੈਂ ਕਥਾ ਕਰਦਾ ਜਾਊਂਗਾ ਤੇ ਤੂੰ ਉਂਗਾਰਾ ਹੂੰ ਹੂੰ ਕਰਦਾ ਜਾਈ। ਤੋ ਮਹਾਜਨ ਨੇ ਸੋਚਿਆ ਵੀ ਏਦੂ ਸਸਤਾ ਹੋਰ ਸੌਦਾ ਕਿਹੜਾ ਹੈ। ਉਹ ਕਹਿੰਦਾ ਵੀ ਤੂੰ ਕਥਾ ਕਰਦਾ ਜਾਈ, ਮੈਂ ਹੂੰ ਹੂੰ ਪਿੱਛੇ ਕਰਦਾ ਆਊਂਗਾ। ਅਖੀਰ ਜਦ ਸਟੇਸ਼ਨ ਨੇੜੇ ਆ ਗਿਆ, ਮਹਾਤਮਾ ਦੇ ਦਿਲ ਵਿੱਚ ਦਇਆ ਉੱਠੀ ਵੀ ਇਹ ਮੇਰੇ ਸਾਥ ਇਤਨਾ ਚਿਰ ਇਹਨੇ ਸੋਭਤ ਕੀਤੀ ਹੈ, ਜੋ ਮੈਂ ਕਥਾ ਕਰਦਾ ਆਉਂਦਾ ਸੀਗਾ ਉਹੀ ਵਾਇਦਾ ਕਰਦਾ ਆਇਆ, ਹੰਗਾਰਾ ਹੂੰ ਕਹਿੰਦਾ ਆਇਆ ਹੈ। ਤਾਂ ਮਹਾਤਮਾ ਦੀ ਕਥਾ ਕਿਹੜੀ ਸੀ? ਬਈ ਚੋਰੀ ਛੱਡ ਦੇ, ਭੈੜਾ ਖੋਟਾ ਕਰਮ ਛੱਡ ਦੇ, ਉਹ ਹੂੰ ਕਹਿੰਦਾ ਸੀ। ਸ਼ਰਾਬ ਛੱਡ ਦੇ, ਉਹ ਫੇਰ ਆ ਕੇ ਹਾਂ। ਜੋ ਵੀ ਮਹਾਤਮਾ ਨੇ ਤਾਂ ਐ ਵੀ ਦੱਸਣੇ ਸੀਗੇ, ਮਹਾਤਮਾ ਦੀ ਕਥਾ ਹੀ ਇਹ ਹੁੰਦੀ ਹੈ। ਉਹ ਵਾਇਦਾ ਕਰਦਾ ਆਉਂਦਾ ਸੀਗਾ। ਜਦੋਂ ਸਟੇਸ਼ਨ ਨੇੜੇ ਰਹਿ ਗਿਆ ਤਾਂ ਮਹਾਤਮਾ ਨੇ ਸੋਚਿਆ ਇਹ ਕੀ ਜਾਣੇਗਾ ਵੀ ਮੈਂ ਕਿਸੇ ਪੂਰੇ ਮਹਾਤਮਾ ਦੀ ਸੰਗਤ ਕੀਤੀ ਸੀ। ਉਹਨੂੰ ਕਹਿਣ ਲੱਗਿਆ, ਦੇਖ ਵੀ ਪਿਆਰਿਆ, ਤੇਰਾ ਸਾਰੀ ਜ਼ਿੰਦਗੀ ਦਾ ਆਹ ਹੀ ਇੱਕ ਸ਼ੁਭ ਕਰਮ ਹੈ। ਤੋ ਤੇਰਾ ਟਾਈਮ ਬੜਾ ਨੇੜੇ ਹੈ, ਜਮਦੂਤ ਆਉਣਗੇ ਤੈਨੂੰ ਫੜ ਕੇ ਲੈ ਜਾਣਗੇ। ਅੱਗੇ ਧਰਮ ਰਾਜ ਜੋ ਨਿਆਂ ਦਾ ਦੇਵਤਾ ਹੈ ਉਹ ਤੈਨੂੰ ਪੁੱਛੇਗਾ ਵੀ ਇਹ ਦੋ ਘੜੀ ਦਾ ਜਿਹੜਾ ਫਲ ਹੈ ਇਹ ਪਹਿਲਾਂ ਲੈਣਾ ਜਾਂ ਪਿੱਛੋਂ ਲੈਣਾ ਹੈ। ਤੂੰ ਉਹਨਾਂ ਨੂੰ ਕਹਿ ਦੇ ਵੀ ਮੈਨੂੰ ਇਹ ਜਿਹੜਾ ਫਲ ਹੈ ਪਹਿਲਾਂ ਦੇ ਦਿਓ, ਉਹ ਤੈਨੂੰ ਮੇਰੇ ਕੋਲ ਭੇਜ ਦੇਣਗੇ, ਬਸ ਫਿਰ ਮੇਰੀ ਜ਼ਿੰਮੇਵਾਰੀ ਹੈ। ਇਸੇ ਤਰ੍ਹਾਂ ਹੋਇਆ। ਜਦ ਉਹ ਨਿਆਂ ਦੇ ਦੇਵਤਾ ਧਰਮਰਾਜ ਦੇ ਪੇਸ਼ ਹੋਇਆ, ਜਮਾਂ ਨੇ ਕੀਤਾ, ਉਹ ਕਹਿੰਦਾ ਵੀ ਹੋਰ ਤਾਂ ਤੈਂ ਸਾਰੀ ਜ਼ਿੰਦਗੀ ਕੋਈ ਨੇਕ ਕਰਮ ਹੀ ਨਹੀਂ ਕੀਤਾ, ਬਸ ਆਹ ਇੱਕੋ ਹੀ ਹੈ ਸਤਸੰਗ ਦਾ ਫਲ, ਕਦ ਲੈਣਾ ਹੈ? ਉਹ ਕਹਿਣ ਲੱਗਿਆ ਜੀ ਫੇਰ ਕੀ ਪਤਾ ਹੈ, ਮੈਨੂੰ ਪਹਿਲਾਂ ਹੀ ਦੇ ਦਿਓ। ਜਦ ਉਸਨੂੰ ਉੱਥੋਂ ਲਿਆ, ਉਹ ਮਹਾਤਮਾ ਦੇ ਕੋਲ ਹੀ ਲਿਜਾਣਾ ਸੀਗਾ। ਤਾਂ ਉਹ ਜਦੋਂ ਅੰਦਰ ਸੱਚਖੰਡ ਦੀ ਹੱਦ ਆ ਗਈ, ਅੱਗੇ ਜਮ ਜਾ ਨਹੀਂ ਸਕਦੇ ਸੀਗੇ, ਸੇਕ ਆਉਂਦਾ ਸੀ। ਉਹ ਕਹਿੰਦੇ ਵੀ ਦੇਖ
ਇਦੂ ਗਾਹਾਂ ਚਲਿਆ ਜਾ, ਤੇਰਾ ਇਤਨਾ ਟਾਈਮ ਹੈ, ਅਸੀਂ ਇਸੇ ਥਾਂ ਹੀ ਬੈਠੇ ਹਾਂ, ਤੂੰ ਵਹਿਦੇ ਮੁਤਾਬਕ ਆ ਜਾਣਾ ਹੈ। ਉਹ ਜਮ ਉੱਥੇ ਬੈਠ ਗਏ, ਉਹ ਮਹਾਤਮਾ ਦੇ ਜਾ ਪੇਸ਼ ਹੋਇਆ। ਹੁਣ ਉਹ ਬੈਠਾ, ਮਹਾਤਮਾ ਨੇ ਪੁੱਛਿਆ ਆ ਗਿਆ ਹੈ ਔਰ ਨਿਗਾਹ ਪਿੱਛੇ ਹੈ। ਅਖੀਰ ਮਹਾਤਮਾ ਪੁੱਛਣ ਲੱਗੇ ਤੂੰ ਉੱਧਰ ਕਿੱਧਰ ਝਾਕਦਾ ਹੈ ਬਈ? ਕਹਿੰਦਾ ਜੀ ਉਹ ਖੜੇ ਹੈ ਨਾ, ਉਹ ਵਹਿਦਾ ਕਰਿਆ ਮੈਂ ਉਹਨਾਂ ਨਾਲ, ਮੈਨੂੰ ਫਿਰ ਉਹ ਮਾਰਨਗੇ। ਕਹਿਣ ਲੱਗਿਆ ਹੁਣ ਤੈਨੂੰ ਕੋਈ ਮਾਰੇਗਾ ਨਹੀਂ, ਤੂੰ ਚੁੱਪ ਕਰਕੇ ਆਪਦਾ ਮੇਰੇ ਸਾਥ ਤੁਰਿਆ। ਇੱਥੇ ਉਹਨਾਂ ਦੀ ਤਾਕਤ ਨਹੀਂ। ਹੁਣ ਤੁਸੀਂ ਦੇਖ ਲਓ ਕਿ ਮਹਾਤਮਾ ਦਾ ਤਨ ਜਿਹੜਾ ਸੀ ਉਹ ਤਾਂ ਸੰਸਾਰ ਵਿੱਚ ਸੀ, ਲੇਕਿਨ ਅੰਦਰੋਂ ਦੀ ਸੰਭਾਲ ਮਾਲਕ ਦੇ ਦਰਬਾਰ ਉਹ ਕਰ ਰਿਹਾ ਸੀਗਾ। ਇਸ ਵਾਸਤੇ ਉਹ ਗੁਰੂਪੀਏ ਹੈ। ਆਪ ਪਿਆਰ ਨਾਲ ਕਹਿੰਦੇ ਹੈ ਕਿ ਇਸ ਵਾਸਤੇ ਮਹਾਤਮਾ ਨੇ ਸਤਸੰਗ ਦੀ ਮਹਿਮਾ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹੈ ਮੇਰੇ ਮਾਧੋ ਜੀ ਸਤਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸ਼ਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਜਿਸ ਸਾਡਾ ਮਨ ਜਿਹੜਾ ਹੈ ਇਹ ਜਨਮਾਂ ਜਨਮਾਂਤਰਾਂ ਦਾ ਵਿਸ਼ੇ ਵਿਕਾਰਾਂ ਦੇ ਵਿੱਚ ਆ ਕੇ ਮੈਂ ਮੇਰੀ ਦੇ ਵਿੱਚ ਆ ਕੇ ਖੁਸ਼ਕ ਹੋਇਆ ਬੈਠਾ ਹੈ, ਘਰ ਨੂੰ ਭੁੱਲ ਗਿਆ ਹੈ। ਜਦ ਸਾਧੂ ਸੰਗਤ ਦੇ ਵਿੱਚ ਜਾਂਦਾ ਹੈ ਉੱਥੇ ਮਹਾਤਮਾ ਇਸ ਮਨ ਦੇ ਮੁਤਲਕ ਹੀ ਦੱਸਦੇ ਹੈ ਕਿ ਕਿਸ ਤਰ੍ਹਾਂ ਤੁਸੀਂ ਇਸ ਮਨ ਜਿਹੜਾ ਹੈ ਇਹ ਵੀ ਇੱਕ ਕੋਈ ਛੋਟੀ ਜਿਹੀ ਤਾਕਤ ਨਹੀਂ, ਬ੍ਰਹਮ ਦੀ ਅੰਸ਼ ਹੈ, ਤ੍ਰਿਕੁਟੀ ਦੇ ਰਹਿਣ ਵਾਲਾ ਹੈ, ਇਹ ਆਪਦੇ ਟਿਕਾਣੇ ਤੋਂ ਭੁੱਲ ਗਿਆ। ਜੈਸੇ ਆਤਮਾ ਸੱਚਖੰਡ ਤੋਂ ਇਹਦੇ ਵਸ ਵਿੱਚ ਆ ਗਈ ਹੈ ਤਾਂ ਮਨ ਆਪਦੇ ਟਿਕਾਣੇ ਤੋਂ ਭੁੱਲ ਗਿਆ ਹੈ। ਤਾਂ ਮਹਾਤਮਾ ਉਹ ਸਾਧਨ ਤਰੀਕਾ ਦੱਸਦੇ ਹੈ ਕਿ ਕਿਸ ਤਰ੍ਹਾਂ ਇਹ ਪਾਗਲ ਮਨ ਨੂੰ ਤੁਸੀਂ ਸਿਮਰਨ ਦੇ ਜ਼ਰੀਏ ਨੌ ਦੁਆਰੇ ਖਾਲੀ ਕਰਕੇ ਤੁਰਿਆ ਪਦ ਬਰਮ ਦੇ ਵਿੱਚ ਪਹੁੰਚਾਓ। ਇਹਦਾ ਉਹ ਘਰ ਹੈ, ਹੈੱਡਕੁਆਟਰ ਹੈ। ਜਦੋਂ ਮਨ ਉੱਥੇ ਜਾਂਦਾ ਹੈ ਇਹਨੂੰ ਪਤਾ ਲੱਗਦਾ ਹੈ ਕਿ ਮੈਂ ਕਿੱਡੇ ਘਰ ਦਾ ਮਾਲਕ ਸੀ, ਮੈਂ ਤਾਂ ਐਵੇਂ ਵਿਸ਼ੇ ਵਿਕਾਰਾਂ ਦੇ ਜੰਗਲ ਵਿੱਚ ਪਾਗਲਾਂ ਦੀ ਤਰ੍ਹਾਂ ਪਾਉਂਦਾ ਰਿਹਾ। ਸਾਡੀ ਆਤਮਾ ਇਸਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ, ਜਾਂ ਅਸੀਂ ਕਹਿ ਸਕਦੇ ਹਾਂ ਰੂਹ ਔਰ ਮਨ ਦੀ ਗੰਢ ਖੁੱਲ ਜਾਂਦੀ ਹੈ। ਇਹ ਪਾਰਬ੍ਰਹਮ ਦੇ ਵਿੱਚ ਜਾ ਵੜਦੀ ਹੈ, ਕਿਉਂਕਿ ਆਤਮਾ ਦੇ ਉੱਪਰ ਜਿਤਨੇ ਵੀ ਢੱਕਣ ਸਨ, ਗੁਲਾਬ ਪਿੰਜਰੇ ਸਨ, ਸਥੂਲ ਸੂਖਸ਼ਮ ਕਾਰਨ ਇਹ ਸਾਰੇ ਲੈ ਜਾਂਦੇ ਹੈ। ਉੱਥੇ ਆਤਮਾ ਨੂੰ ਵੀ ਜਦ ਇਹਦਾ ਪ੍ਰਕਾਸ਼ 12 ਸੂਰਜ ਦਾ ਹੁੰਦਾ, ਇਸ ਨੂੰ ਪਤਾ ਲੱਗਦਾ ਹੈ ਕਿ ਮੇਰਾ ਵੀ ਕੋਈ ਪਰਮਾਤਮਾ ਹੈ। ਮੈਂ ਦੱਸਦਾ ਹੁੰਦਾ ਕਿ ਲਿੰਗ ਭੇਦ ਉੱਥੋਂ ਤੱਕ ਹੀ ਹੈ, ਔਰਤ ਔਰ ਮਰਦ ਦਾ, ਅੱਗੇ ਕੋਈ ਨਹੀਂ ਕਹਿ ਸਕਦਾ ਕਿ ਔਰਤ ਹੈ ਜਾਂ ਮਰਦ ਹੈ ਜਾਂ ਅਮਰੀਕਾ ਦੇ ਰਹਿਣ ਵਾਲਾ ਹੈ। ਉੱਥੇ ਜੋ ਵੀ ਪਹੁੰਚ ਜਾਂਦਾ ਹੈ ਉਸਨੂੰ ਸਾਧਗਤੀ ਪ੍ਰਾਪਤ ਹੋ ਜਾਂਦੀ ਹੈ। ਸੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕਿ ਇਹ ਸਾਰਾ ਕੁਛ ਕਦ ਪਤਾ ਲੱਗਦਾ ਹੈ? ਜਦੋਂ ਅਸੀਂ ਮਹਾਤਮਾ ਦੀ ਸੰਗਤ ਔਰ ਸੁਭ ਦੇ ਵਿੱਚ ਜਾਂਦੇ ਹਾਂ। ਸਵਾਮੀ ਜੀ ਮਹਾਰਾਜ ਨੇ ਵੀ ਕਿਹਾ ਕਰੋ ਅਰੇ ਕੋਈ ਸਤਸੰਗ ਆਜ ਬਣਾਏ,
ਇਨਸਾਨ ਦਾ ਜਾਮਾ ਹੈ, ਇਹਦੇ ਵਿੱਚ ਅਗਰ ਕੋਈ ਉੱਤਮ ਤੋਂ ਉੱਤਮ ਕਲਯੁਗ ਦੇ ਅੰਦਰ ਸਾਧਨ ਹੈ, ਤੀਰਥ ਹੈ, ਉਹ ਮਹਾਤਮਾ ਦੀ ਸੰਗਤ ਹੈ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਵੀ ਸੰਗਤ ਕਾਸ ਨੂੰ ਕਹਿੰਦੇ ਹੈ, ਦੁਨੀਆਂ ਦੇ ਇਕੱਠ ਨੂੰ ਸੰਗਤ ਨਹੀਂ ਕਹਿੰਦੇ ਗੇ। ਜਾਂ ਪਿੱਛੇ ਕੋਈ ਰਾਜੇ ਮਹਾਰਾਜੇ ਹੋ ਚੁੱਕੇ ਹੈ, ਉਹਨਾਂ ਦੀਆਂ ਕਥਾ ਕਹਾਣੀਆਂ ਸੰਤ ਨਹੀਂ ਸੁਣਾਉਂਦੇ ਗੇ। ਤਾਂ ਨਾ ਇਹ ਕਿਸੇ ਦੀ ਸਤਸੰਗ ਦੇ ਅੰਦਰ ਨਿੰਦਿਆ ਹੀ ਕਰਦੇ ਹੈ। ਮਹਾਤਮਾ ਤਾਂ ਸਿਰਫ ਨਾਮ ਦਾ ਪ੍ਰਚਾਰ ਕਰਦੇ ਹੈ। ਸਤਸੰਗ ਦੀ ਮਹਿਮਾ, ਨਾਮ ਦੀ ਮਹਿਮਾ ਉਹ ਸਾਨੂੰ ਸੁਣਾਉਂਦੇ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਰਿਵਾਜ ਹੈ, ਤੀਰਥਾਂ ਦੇ ਉੱਤੇ ਕਿਸ ਤਰ੍ਹਾਂ ਮੇਲੇ ਲੱਗਦੇ ਹੈ, ਸਿਆਸੀ ਕਾਨਫਰੰਸਾਂ ਹੁੰਦੀਆਂ ਹਨ, ਤੁਸੀਂ ਸੋਚ ਕੇ ਦੇਖ ਲਓ ਉੱਥੇ ਕਿੰਨੇ ਕਿੰਨੇ ਸਿਨੇਮੇ ਹੁੰਦੇ ਹੈ। ਅਸੀਂ ਜਾਂਦੇ ਤਾਂ ਉੱਥੇ ਮੈਲ ਲਾਉਣ ਵਾਸਤੇ ਹੈ, ਲੇਕਿਨ ਉੱਥੋਂ ਹੋਰ ਚੜਾ ਲਿਆਉਂਦੇ ਹੈ। ਇੱਕ ਦਫ਼ਾ ਪਾਰਵਤੀ ਨੇ ਸ਼ਿਵਾ ਨੂੰ ਪੁੱਛਿਆ, ਗੰਗਾ ਦਾ ਪੁਰਬ ਲੱਗਿਆ ਸੀ, ਅੱਗੇ ਜੀ ਇਹਨਾਂ ਨੂੰ ਤਾਂ ਬੜਾ ਹੀ ਪੁੰਨ ਮਿਲਦਾ ਹੋਏਗਾ, ਗੰਗਾ ਨਹਾਉਣ ਜਾਂਦੇ ਹੈ। ਉਹ ਕਹਿੰਦਾ ਹਾਂ, ਮੈਂ ਤੈਨੂੰ ਤਜਰਬਾ ਕਰਾ ਦਿੰਦਾ ਹੈ। ਪਾਰਵਤੀ ਤਾਂ ਜੈਸੀ ਸੀ ਵੈਸੀ ਰਹਿਣ ਦਿੱਤੀ ਜਵਾਨ, ਤੋ ਆਪ ਇੱਕ ਬੁੱਢਾ ਬਜ਼ੁਰਗ ਬਣ ਕੇ ਬੈਠ ਗਏ। ਹੁਣ ਪਾਰਵਤੀ ਜਿਹੜੀ ਸੀ ਰਾਜੇ ਦੀ ਲੜਕੀ ਸੀ, ਬੜੀ ਅੱਛੀ ਸੀ, ਭਗਵਾਨ ਨੇ ਸ਼ਕਲ ਦਿੱਤੀ ਹੋਈ ਸੀ। ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲੋਕ ਤੀਰਥਾਂ ਨੂੰ ਫਿਰ ਜਾਂਦੇ ਹੈ, ਕੋਈ ਉੱਥੇ ਸਮਝਾਉਣ ਵਾਲਾ ਤਾਂ ਹੁੰਦਾ ਨੀਗਾ ਵੀ ਪਰਾਈ ਔਰਤ ਨੂੰ ਅੱਖ ਨਾਲ ਦੇਖਣਾ ਕਿੰਨਾ ਗੁਨਾਹ ਹੈ, ਕਿੰਨਾ ਪਾਪ ਹੈ। ਤੋ ਉੱਥੇ ਅਸੀਂ ਸਿਰਫ ਟੁਬਕੀ ਲਾਉਣੀ ਤੀਰਥ ਦੇ ਵਿੱਚ ਅਸੀਂ ਜਾਣਦੇ ਹਾਂ। ਉਹ ਜਿਹੜਾ ਨੰਗੇ ਵੀ ਇਹ ਕਿੱਡਾ ਬੁੱਢਾ ਹੈ, ਇਹਦੇ ਕੋਲ ਜਵਾਨ ਔਰਤ ਬੈਠੀ ਹੈ, ਕੀ ਗੱਲ ਹੈ। ਉਹ ਕਹੇ ਤੂੰ ਇੱਥੇ ਬੈਠੀ ਹੈ, ਸਾਰਾ ਦਿਨ ਨੰਗੇ ਗਏ, ਕੋਈ ਕੁਛ ਬੋਲੇ ਕੋਈ ਕੁਛ ਬੋਲੇ, ਉਸਨੂੰ ਸਾਰੇ ਦਿਨ ਵੀ ਦੀ ਇੱਕ ਆਇਆ। ਉਹਨੇ ਆ ਕੇ ਉਹਨੂੰ ਕਿਹਾ ਮਾਤਾ ਤੂੰ ਇੱਥੇ ਬੈਠੀ ਹੈ, ਦਿਨ ਛਿਪ ਰਿਹਾ ਹੈ, ਇਹ ਬਜ਼ੁਰਗ ਤੇਰੇ ਸਾਥ ਹੈ, ਚਲੋ ਮੈਂ ਸਹਾਰਾ ਦਿੰਦਾ ਹੈ ਬਜ਼ੁਰਗਾਂ ਨੂੰ, ਤੇ ਤੁਸੀਂ ਹਿੰਮਤ ਕਰੋ, ਜਿੱਥੇ ਚੱਲਣਾ ਮੈਂ ਤੁਹਾਨੂੰ ਪਹੁੰਚਾ ਕੇ ਆਉਣਾ ਹੈ। ਉਹ ਤਾਂ ਇੱਕ ਕੌਤਕ ਸੀ ਸ਼ਿਵਾ ਦਾ। ਥੋੜੀ ਦੂਰ ਗਏ, ਅਲੋਪ ਹੋ ਗਏ, ਤਾਂ ਸ਼ਿਵਾ ਨੇ ਪਾਰਵਤੀ ਨੂੰ ਕਿਹਾ ਕਿਉਂ ਦੇਖਿਆ, ਸਿਰਫ ਸਾਰੇ ਦਿਨ ਵੀ ਲੱਖੋਂ ਆਦਮੀ ਗਏ ਤੇ ਫਲ ਲੈਣ ਵਾਲਾ ਸਿਰਫ ਇੱਕੋ ਹੀ ਆਦਮੀ ਸੀ ਜਿਹਨੇ ਸ਼ੁਭ ਕਰਮ ਬਣਾਇਆ। ਤਾਂ ਮਹਾਤਮਾ ਨੇ ਸਤਸੰਗ ਦੀ ਮਹਿਮਾ ਬੜੀ ਉੱਚੀ ਕਰਕੇ ਗਾਈ ਹੈ। ਕਿਹੜੀ ਸਤਸੰਗ? ਆਪ ਕਹਿੰਦੇ ਜੈ ਸਤਿਗੁਰ ਤੈ ਸਤਸੰਗ ਬਣਾਈ। ਪਿਆਰਿਓ,
ਕੋਈ ਸੰਗਤ ਗੁਰੂ ਨਹੀਂ ਬਣਾ ਸਕਦੀ ਗੀ, ਅਗਰ ਬਣਾਉਣੀ ਹੈ ਬਣਾਏਗੀ ਤਾਂ ਉਹਨਾਂ ਨੂੰ ਉਤਾਰੇਗਾ ਕਿਵੇਂ? ਉਹ ਤਾਂ ਇਸ ਤਰ੍ਹਾਂ ਹੀ ਹੁੰਦਾ ਹੈ ਜਿਸ ਤਰ੍ਹਾਂ ਆਪਾਂ ਮੂਰਤੀ ਨੂੰ ਘੜ ਕੇ ਉਸ ਨੂੰ ਇਨਸਾਨ ਦੀ ਸ਼ਕਲ ਦੇ ਦਿੰਦੇ ਹਾਂ ਚਫੇਰਿਓਂ, ਫਿਰ ਉਸ ਉੱਤੇ ਆਪਾਂ ਫੁੱਲ ਪੱਤੀਆਂ ਚੜਾਉਂਦੇ ਹਾਂ, ਉਸ ਤੋਂ ਮੁਰਾਦ ਪਾਲਦੇ ਹਾਂ। ਤੋ ਕਮਾਈ ਵਾਲੇ ਜੋ ਸੰਤ ਹੁੰਦੇ ਹੈ, ਜਿਨ੍ਹਾਂ ਨੇ ਸ਼ਬਦ ਨਾਮ ਦੀ ਕਮਾਈ ਕਰੀ ਹੁੰਦੀ ਹੈ, ਉਹ ਸੰਗਤ ਖੁਦ ਬਣਾਉਂਦਾ ਹੈ। ਜੈ ਸਤਿਗੁਰ ਤੈ ਸਤਸੰਗ ਬਣਾਈ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਹੈ ਕਿ ਪਰਮਾਤਮਾ ਨੇ ਉਹਨੂੰ ਖੁਦ ਆਪਣੀ ਤਰਫੋਂ ਭੇਜਿਆ ਹੁੰਦਾ ਹੈ ਕਿ ਇਤਨੇ ਜੀਵਾਂ ਨੂੰ ਤਾਂ ਨਾਮ ਦੇਣਾ ਹੈ। ਹੁਣ ਉਹਨਾਂ ਨੂੰ ਆਪਦੇ ਪਾਸ ਬੁਲਾਏਗਾ ਜਾਂ ਉਹਨਾਂ ਦੇ ਪਾਸ ਖੁਦ ਜਾਏਗਾ ਜਾਂ ਕਿਸੇ ਦਾ ਜ਼ਰੀਆ ਬਣਾਏਗਾ, ਤਦ ਹੀ ਉਹ ਆਪਦੇ ਗੁਰੂ ਦਾ ਸੰਦੇਸ਼ ਦੇਵੇਗਾ ਉਹ ਪਰਮਾਤਮਾ ਦਾ। ਜਦੋਂ ਸਾਡੀ ਅੱਖ ਖੁੱਲ ਜਾਂਦੀ ਹੈ, ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀਗੇ ਕਿ ਅਸੀਂ ਕਹਿੰਦੇ ਅਸੀਂ ਭਜਨ ਬੈਠਦੇ ਹਾਂ, ਕਿੰਨਾ ਚਿਰ ਬਈ ਜਿੰਨੇ ਚਿਰ ਅੱਖਾਂ ਬੰਦ ਹਨ। ਜਦੋਂ ਖੁੱਲ ਜਾਂਦੀਆਂ ਫਿਰ ਪਤਾ ਲੱਗਦਾ ਕਿ ਸਾਨੂੰ ਕੋਈ ਭਜਨ ਬਿਠਾਉਂਦਾ ਹੈ। ਇਹ ਕਿਰਪਾ ਗੁਰੂ ਦੀ ਸੀ, ਉਹ ਬਿਠਾਉਂਦਾ ਸੀ, ਰੋਜ਼ ਉਦਮ ਦਿੰਦਾ ਸੀ, ਅੰਦਰੋਂ ਚਾਬੀ ਮਰੋੜਦਾ ਸੀ। ਫਿਰ ਕਿ ਅਸੀਂ ਕਹਿੰਦੇ ਅਸੀਂ ਸਤਸੰਗ ਦੇ ਵਿੱਚ ਜਾਂਦੇ ਹਾਂ, ਤਾਂ ਮਹਾਰਾਜ ਜੀ ਕਹਿੰਦੇ ਹੁੰਦੇ ਉਤਨਾ ਚਿਰ ਹੀ ਕਹਿੰਦੇ ਹੈ ਜਿੰਨੇ ਦਿਨ ਅਸੀਂ ਸਾਡੀਆਂ ਅੱਖਾਂ ਬੰਦ ਹੈ। ਜਦ ਖੁੱਲ ਜਾਂਦੀਆਂ ਹਨ ਤਾਂ ਫਿਰ ਪਤਾ ਲੱਗਦਾ ਕਿ ਸਤਸੰਗ ਦੇ ਵਿੱਚ ਕੋਈ ਬੁਲਾ ਰਿਹਾ ਸੀਗਾ ਸਾਨੂੰ। ਅਸੀਂ ਪੁਤਲੀ ਦੀ ਤਰ੍ਹਾਂ ਹੈ, ਆ ਤੁਸੀਂ ਸ਼ਬਦ ਪੜ੍ਹਦੇ ਹੋ, ਜਿੱਥੇ ਭੇਜੇ ਉੱਥੇ ਜਾਵਾਂ, ਤੇਰਾ ਦਿੱਤਾ ਸਦਾ ਹੀ ਖਾਵਾਂ। ਇਹ ਅਸੀਂ ਉਸ ਵੇਲੇ ਕਹਿੰਦੇ ਹਾਂ ਕਿ ਜਦ ਸਾਨੂੰ ਇਹ ਸੋਝੀ ਆ ਜਾਂਦੀ ਹੈ ਉਹਨਾਂ ਗੁਰੂਆਂ ਦੀ ਦਇਆ ਨਾਲ, ਕਿ ਤਾਣੇ 'ਚ ਵੀ ਉਹ ਹੈ, ਪੇਟੇ 'ਚ ਵੀ ਉਹ ਹੈ, ਰੂਹ 'ਚ ਵੀ ਉਹ ਹੈ ਤੇ ਸੂਹ 'ਚ ਵੀ ਉਹ ਹੈ, ਸੱਦਣ ਵਾਲਾ ਵੀ ਉਹ ਹੈ, ਬਿਠਾਉਣ ਵਾਲਾ ਵੀ ਇਹ ਹੈ। ਗੁਰੂ ਨਾਨਕ ਨੇ ਵੀ ਕਿਹਾ ਆਪੇ ਸੰਗਤ ਸਦ ਬਹਾਲੇ, ਆਪੇ ਵਿਦਾ ਕਰਾਵੈ। ਉਹ ਆਪ ਹੀ ਸੰਗਤ ਨੂੰ ਸੱਦਦਾ ਤੇ ਆਪ ਹੀ ਵਿਦਾ ਕਰਾਉਂਦਾ ਹੈ, ਆਪ ਹੀ ਉਹਨਾਂ ਨੂੰ ਖਾਣਾ ਖਵਾਉਂਦਾ ਹੈ, ਆਪ ਹੀ ਅੱਗੋਂ ਸੀਸਾਂ ਦਿੰਦਾ ਹੈ ਕਿ ਤੇਰੇ ਭੰਡਾਰੇ ਭਰੇ ਭਰਪੂਰ ਰਹਿਣ। ਜੋ ਕੁਛ ਹੈ ਉਹ ਸਭ ਕੁਛ ਉਹ ਖੁਦ ਹੈ, ਲੇਕਿਨ ਇਸ ਰਾਜ ਨੂੰ ਅਸੀਂ ਸਮਝ ਨਹੀਂ ਸਕਦੇ ਜਿੰਨਾ ਚਿਰ ਅਸੀਂ ਅੰਦਰ ਨਹੀਂ ਜਾਂਦੇ ਗੇ। ਤੋ ਗੁਰੂ ਦੇ ਸਤਸੰਗ ਵਿੱਚ, ਸੰਤਾਂ ਦੇ ਸਤਸੰਗ ਦੇ ਅੰਦਰ ਕਦੇ ਕਿਸੇ ਦੀ ਨਿੰਦਿਆ ਨਹੀਂ ਹੁੰਦੀ, ਬਲਕਿ ਨਿੰਦਿਆ ਤੋਂ ਸਾਨੂੰ ਪਰਹੇਜ਼ ਕਰਾਉਂਦੇ ਹੈ। ਮੈਂ ਕਹਿੰਦਾ ਹੁੰਦਾ ਕਿ ਨਿੰਦਿਆ ਕਰਨੀ ਤਾਂ ਆਪਣੇ ਮਨ ਦੀ ਕਰੀਏ, ਕਿਉਂ ਬਈ ਇਹ ਸਾਨੂੰ ਨਰਕ ਚ ਲਿਜਾਂਦਾ ਹੈ ਤੇ ਭੈੜੇ ਖੋਟੇ ਕਰਮ ਕਰਾਉਂਦਾ ਹੈ। ਤੋ ਵਡਿਆਈ ਕਰਨੀ ਤੇ ਆਪਣੇ ਗੁਰੂ ਦੀ ਕਰੀਏ, ਜਿਨ੍ਹਾਂ ਨੇ ਸਾਨੂੰ ਇਹ ਐਬਾਂ ਤੋਂ ਬਚਾਉਣਾ ਹੈ ਔਰ ਬਚਾਉਂਦਾ ਹੈ। ਸੋ ਹਰ ਮਹਾਤਮਾ ਨੇ ਸਤਸੰਗ ਦੀ ਬੜੀ ਮਹਿਮਾ ਗਾਈ ਹੈ। ਤੁਹਾਡੇ ਅੱਗੇ ਛੋਟਾ ਜਿਹਾ ਸ਼ਬਦ ਦੋ ਕੁ ਲਾਈਨਾਂ ਦਾ ਰੱਖਿਆ ਜਾਂਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ,
ਕਿ ਸਾਨੂੰ ਸਤਸੰਗ ਦੇ ਵਿੱਚੋਂ ਕੀ ਪ੍ਰਾਪਤ ਹੋਇਆ, ਸਾਨੂੰ ਕੀ ਸਮਝ ਆਈ, ਕਿੰਨੀ ਸਾਡੇ ਗੁਰੂ ਨੇ ਜਿਹੜੀ ਦਇਆ ਕੀਤੀ ਉਹ ਸਤਸੰਗ ਦੇ ਜ਼ਰੀਏ ਕੀਤੀ ਹੈ। ਗੌਰ ਨਾਲ ਸੁਣੋ। ਕਾਂਦੜਾ ਮਹੱਲਾ ਪੰਜਵਾਂ, ਸੰਤੋਂ ਕੀ ਬਾਣੀ, ਪੰਨਾ 205। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹੇ ਪਾਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹੇ ਪਾਈ। ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹੈ ਕਿ ਸਤਸੰਗ ਦਾ ਕੀ ਫਾਇਦਾ ਹੋਇਆ, ਜਿਹੜੀ ਪਰਾਈ ਹੀਰਸ਼ਾ ਸੀ ਮੇਰੇ ਅੰਦਰ, ਜਲਨ ਸੀ। ਕਿਉਂਕਿ ਸਾਡੇ ਅੰਦਰ ਜਿਹੜੀ ਜਲਨ ਹੁੰਦੀ ਹੈ, ਕਿਸੇ ਨੂੰ ਤਰੱਕੀ ਕਰਦੇ ਨਾ ਦੇਖਣਾ, ਕਿਸੇ ਨੂੰ ਖੁਸ਼ ਨਾ ਦੇਖਣਾ। ਮੈਂ ਇੱਕ ਕਹਾਣੀ ਦੱਸਦਾ ਹੁੰਦਾ ਹੈ, ਕਿਉਂਕਿ ਪੁਰਾਣਾਂ ਦੇ ਅੰਦਰ ਐਸੀਆਂ ਕਹਾਣੀਆਂ ਆਮ ਮਿਲਦੀਆਂ ਹਨ। ਕਿਉਂਕਿ ਕਹਾਣੀ ਦਾ ਮਤਲਬ ਇਤਨਾ ਹੁੰਦਾ ਹੈ ਕਿ ਸਾਨੂੰ ਉਹਦੇ ਨਾਲ ਪ੍ਰੇਰਣਾ ਮਿਲ ਜਾਂਦੀ ਹੈ। ਹੋਰ ਸੰਤਾਂ ਨੂੰ ਸੱਚ ਜਾਂ ਝੂਠ ਦਾ ਗਿਆ ਮਤਲਬ ਨਹੀਂ ਹੁੰਦਾ ਗਾ, ਸਿਰਫ ਸਾਨੂੰ ਕਹਾਣੀ ਤੋਂ ਪ੍ਰੇਰਣਾ ਮਿਲ ਜਾਂਦੀ ਹੈ। ਕਿਸੇ ਵਕਤ ਕਿਸੇ ਜੱਟ ਨੇ ਭਗਤੀ ਕੀਤੀ ਸ਼ਿਵਾਂ ਦੀ, ਤੋ ਘਰੇ ਉਸਦੇ ਕਾਫੀ ਤੰਗੀ ਸੀ, ਤੋ ਸ਼ਿਵ ਪ੍ਰਗਟ ਹੋਏ। ਉਸਨੇ ਅਰਜ ਕੀਤੀ ਕਿ ਘਰ ਦੇ ਅੰਦਰ ਬੜੀਆਂ ਤਕਲੀਫਾਂ ਹਨ, ਰੋਜ਼ੀ ਰੋਟੀ ਨਹੀਂ। ਉਹਨਾਂ ਨੇ ਖੁਸ਼ ਹੋ ਕੇ ਉਹਨੂੰ ਘੰਟੀ ਦੇ ਦਿੱਤੀ, ਬਈ ਤੈਨੂੰ ਕਿਸੇ ਚੀਜ਼ ਦੀ ਵਸਤੂ ਦੀ ਜ਼ਰੂਰਤ ਹੈ ਤਾਂ ਉਦੋਂ ਘੰਟੀ ਵਜਾ ਦਿੱਤੀ, ਸਭ ਮਿਲੇਗਾ। ਪਰ ਯਾਦ ਰੱਖੀ, ਤੇਰੇ ਪੜੋਸ ਵਾਲੇ ਦੇ ਇਹ ਤੂੰ ਦੁੱਗਣਾ ਚ ਰਹਿ ਜਾਏਗਾ। ਹੁਣ ਪਹਿਲਾਂ ਤਾਂ ਵਰ ਲਏ ਕਿ ਜੱਟ ਜਿਹੜਾ ਸੀ ਬੜਾ ਖੁਸ਼ ਹੋਇਆ, ਬਈ ਘੰਟੀ ਵਜਾ ਦਿਆ ਕਰ, ਕਿਸੇ ਚੀਜ਼ ਦੀ ਲੋੜ ਹੋਊਗੀ। ਜਦ ਇਹ ਕਿਹਾ ਵੀ ਤੇਰੇ ਪੜੋਸ ਵਾਲੇ ਦੇ ਦੁੱਗਣਾ ਜਾਏਗਾ, ਇੱਥੇ ਆ ਕੇ ਜੱਟ ਨੂੰ ਬੜੀ ਸਮੱਸਿਆ ਹੋਈ, ਬਈ ਭਗਤੀ ਮੈਂ ਕੀਤੀ ਤੇ ਪੜੋਸੀ ਦੇ ਦੁੱਗਣਾ ਜਾਏ। ਉਹ ਘਰ ਵਾਲੀ ਨੂੰ ਆ ਕੇ ਉਹਦੇ ਫਾਇਦੇ ਤਾਂ ਦੱਸੇ, ਬਈ ਸ਼ਿਵਾ ਨੇ ਬੜਾ ਅੱਛਾ ਵਰ ਦਿੱਤਾ ਹੈ, ਪਰ ਕਹਿਣ ਲੱਗਿਆ ਆ ਕੁਛ ਮੇਰੇ ਜਚਿਆ ਨਹੀਂ ਗਾ, ਜਿਹੜਾ ਇਹ ਕਿਹਾ ਵੀ ਪੜੋਸੀ ਦੇ ਦੁੱਗਣਾ ਜਾਏ। ਉਹ ਅੱਛੀ ਸੀਗੀ ਘਰਵਾਲੀ, ਕਿਉਂਕਿ ਸਾਰੇ ਅਸੀਂ ਇੱਕੋ ਜਿਹੇ ਕਰਮ ਨਹੀਂ ਸਾਡੇ ਹੁੰਦੇ ਗਏ, ਜਿਹਨਾਂ ਦੇ ਅੱਛੇ ਨੇਕ ਕਰਮ ਹੁੰਦੇ ਉਹਨਾਂ ਦਾ ਬੜਾ ਖਿਆਲ ਅੱਛਾ ਹੁੰਦਾ ਹੈ। ਉਹ ਕਹਿੰਦੀ ਕੋਈ ਗੱਲ ਨਹੀਂ, ਅਗਰ ਆਪਣੇ ਪੜੋਸੀ ਆਰਾਮ ਨਾਲ ਵਸਣਗੇ ਆਪਾਂ ਨੂੰ ਬੜਾ ਅੱਛਾ ਹੋਵੇਗਾ, ਚੰਗੇ ਪੜੋਸ ਦਾ ਫਾਇਦਾ ਹੀ ਹੈ। ਉਹ ਕਹਿੰਦਾ ਕਦੇ ਹੋ ਸਕਦੀ ਹੈ। ਤੋ ਸ਼ਿਵਾ ਨੇ ਵੀ ਦੇਖਿਆ ਵੀ ਭਲਾ ਇਸ ਦਾ ਕਿੱਥੋਂ ਕੁ ਤੱਕ ਵਿਸ਼ਵਾਸ ਹੈ, ਮੰਗਦਾ ਜਾਂ ਨਹੀਂ ਮੰਗਦਾ। ਉਹਨੇ ਹਰ ਕਿਸਮ ਦੀ ਔਕੜੋ ਜੱਟ ਤੇ ਲਿਆਤੀ। ਅਖੀਰ ਜੱਟ ਘਰ ਛੱਡ ਗਿਆ,
ਪਰ ਉਹਨੇ ਘੰਟੀ ਨਾ ਵਜਾਈ। ਉਹਦੇ ਪਿੱਛੇ ਜਾਣ ਤੋਂ ਬਾਅਦ ਉਹ ਘਰਵਾਲੀ ਸਵਾਣੀ ਨੇ, ਪਤਨੀ ਨੇ ਸੋਚਿਆ ਵੀ ਚਲੋ ਜੇ ਗਵਾਂਢੀਆਂ ਦੇ ਚੱਲਿਆ ਜਾਏਗਾ ਸਾਡੇ ਪੜੋਸੀਆਂ ਦੇ ਤਾਂ ਕੀ ਹੋ ਗਿਆ। ਉਸਨੇ ਨਹਾ ਧੋ ਕੇ ਸ਼ਿਵਾ ਅੱਗੇ ਅਰਦਾਸ ਕੀਤੀ ਕਿ ਦੇਖੋ ਜੀ ਮੈਂ ਵੀ ਉਹਦੀ ਅਰਦੰਗੀ ਹੈ, ਆਖਰ ਉਹ ਜਦੋਂ ਤੁਹਾਡੀ ਸੇਵਾ ਕਰਦਾ ਹੁੰਦਾ ਸੀ ਮੈਂ ਉਹਦੀ ਸੇਵਾ ਕਰਦੀ ਹੁੰਦੀ ਸਾਹਿਬ, ਮੇਰੇ ਕਿਹਾ ਸਾਨੂੰ ਤੁਸੀਂ ਦਿਓ ਅੰਤਨ। ਹੁਣ ਉੱਥੇ ਬੜਾ ਰੀਕ ਆਇਆ, ਪਰ ਜਿਹੜੇ ਪੜੋਸ ਵਾਲੇ ਸੀਗੇ ਉਹਨਾਂ ਦੇ ਉਦੂ ਜ਼ਿਆਦਾ ਆਇਆ। ਕੁਛ ਵਕਤ ਪਾ ਕੇ ਜਦ ਜੱਟ ਘਰੇ ਆਇਆ, ਦੇਖਿਆ ਘਰ ਤਾਂ ਆਪਦੇ ਵੀ ਰੰਗ ਲੱਗੇ ਹੋਏ ਪਰ ਪੜੋਸੀ ਦੇ ਉਸ ਤੋਂ ਦੁੱਗਣੇ। ਉਹ ਗਿਆ ਘਰਵਾਲੀ ਨਾਲ, ਪਹਿਲਾਂ ਤਾਂ ਗੁੱਸੇ ਹੋਇਆ ਕਿ ਤੂੰ ਐਸਾ ਕਿਉਂ ਕੀਤਾ। ਉਹ ਬਥੇਰਾ ਉਹਨੇ ਸਮਝਾਇਆ, ਉਹਨੇ ਬੜੀ ਜਲਦੀ ਜਲਦੀ ਨਹਾ ਧੋ ਕੇ ਘੰਟੀ ਵਜਾਈ। ਸ਼ਿਵ ਕਹਿਣ ਲੱਗੇ ਦੱਸ ਬਾਈ ਕੀ ਜ਼ਰੂਰਤ ਹੈ ਤੈਨੂੰ, ਤੂੰ ਘੰਟੀ ਵਜਾਈ ਹੈ। ਉਹ ਕਹਿੰਦਾ ਮੇਰੇ ਬਾਰ ਦੇ ਵਿੱਚ ਖੂਹ ਲੱਗ ਜੇ। ਤਾਂ ਹੁਣ ਗਵਾ ਜਿਹੜੇ ਪੜੋਸ ਵਾਲੇ ਸੀ ਉਹਨਾਂ ਦੇ ਦੋ ਲੱਗ ਗਏ, ਕਹਿੰਦਾ ਮੇਰੀ ਅੱਖ ਫੁੱਟ ਜੇ। ਹੁਣ ਪੜੋਸ ਵਾਲਿਆਂ ਦੀਆਂ ਦੋ ਫੁੱਟ ਗਈਆਂ। ਹੀਰ ਸ਼ਾਹ ਆ ਹੈ, ਆਪ ਵੀ ਦੁਖੀ ਹੋਣਾ, ਕਿਉਂ ਬਈ ਜਿਹੜਾ ਹੀਰ ਸ਼ਾਹ ਕਰਦਾ ਕੋਈ ਸੁਖੀ ਥੋੜੋ ਹੈ। ਮਹਾਰਾਜ ਸਾਵਣ ਸਿੰਘ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਹੀਰ ਸ਼ਾਹ ਕਰਨ ਵਾਲਾ ਹੈ ਉਹ ਕਹਿੰਦਾ ਮੇਰੀ ਬੇਸ਼ਕ ਮੱਝ ਮਰ ਜੇ ਪਰ ਤਾਏ ਦਾ ਕੱਟਾ ਜ਼ਰੂਰ ਮਰੇ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਾਡਾ ਕੀ ਫਾਇਦਾ ਹੋਇਆ ਬਈ, ਵਿਸਰ ਗਏ ਸਭ ਤਾਤ ਪਰਾਈ। ਹੁਣ ਜਿਹੜੇ ਸਾਡੇ ਅੰਦਰ ਹੀਰ ਸ਼ਾਹ ਸੀ ਕਿਸੇ ਨੂੰ ਵੇਖ ਕੇ ਜਲਣਾ ਸੀ, ਤਾਂ ਕਹਿੰਦੇ ਜਿੱਦਾਂ ਦੀ ਸਾਨੂੰ ਸਾਧੂ ਸੰਗ ਮਿਲੀ ਗੁਰੂ ਰਾਮਦਾਸ ਦੀ, ਉਹਦੇ ਦੀ ਸਾਨੂੰ ਇਹ ਸੋਝੀ ਆਈ, ਸਮਝ ਆਈ ਕਿ ਵੀ ਦੇਣੇ ਵਾਲਾ ਤਾਂ ਪਰਮਾਤਮਾ ਹੈ। ਅਗਰ ਪਰਮਾਤਮਾ ਦੂਸਰਿਆਂ ਨੂੰ ਦਿੰਦਾ ਹੈ ਸ਼ਾਇਦ ਸਾਡੇ ਨਾਲ ਉਹ ਕਾਬਲ ਜ਼ਿਆਦਾ ਹੋਏਗਾ, ਉਹ ਅੱਛਾ ਹੋਏਗਾ, ਅਸੀਂ ਉਹਦੇ ਜੈਸੇ ਅਜੇ ਕਾਬਲ ਨਹੀਂ ਬਣੇ ਵੀ ਅਸੀਂ ਵੀ ਉਹਦੇ ਜੈਸੇ ਕਾਬਲ ਬਣੀਏ। ਤਾਂ ਪਰਮਾਤਮਾ ਜੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਉਹ ਤਾਂ ਸਭ ਵਾਸਤੇ ਆਪਦਾ ਬੂਹਾ ਖੁੱਲ੍ਹਾ ਰੱਖਦਾ ਹੈ, ਕੋਈ ਉੱਥੋਂ ਲਵੇ। 25 ਸਾਲ ਮਹਾਰਾਜ ਕਿਰਪਾਲ ਨੇ ਹੋਕਾ ਦਿੱਤਾ ਵੀ ਦੇਣੇ ਵਾਲੇ ਦਾ ਕਸੂਰ ਨਹੀਂ, ਤਾਂ 45 ਸਾਲ ਸੱਚੇ ਪਾਤਸ਼ਾਹ ਮਹਾਰਾਜ ਸਾਵਣ ਸਿੰਘ ਨੇ ਹੋਕਾ ਦਿੱਤਾ ਬਈ ਬਈ ਦੇਣੇ ਵਾਲੇ ਦਾ ਕੋਈ ਕਸੂਰ ਨਹੀਂ। ਹੁਣ ਜੈਸਾ ਜੈਸਾ ਸਾਡਾ ਬਰਤਨ ਸੀਗਾ ਵੈਸੀ ਵੈਸੀ ਉਹ ਮਹਾਤਮਾ ਵਸਤੂ ਪਾ ਗਈ ਹੈ। ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ ਜੋ ਜੋ ਅਸੀਂ ਮੰਗਦੇ ਹਾਂ ਜੋ ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵਾ ਹੈ। ਮਹਾਰਾਜ ਕਿਰਪਾਲ ਕਹਾਣੀ ਸੁਣਾਉਂਦੇ ਹੁੰਦੇ ਵੀ ਇੱਕ ਰਾਜਾ ਇੱਥੋਂ ਕਿਸੇ ਬਾਹਰਲੇ ਮੁਲਕ ਨੂੰ ਯੂਰਪ ਵਗੈਰਾ ਨੂੰ ਗਿਆ, ਉਹਨੇ ਉੱਥੋਂ ਪੱਤਰ ਪਾਇਆ, ਰਾਣੀਆਂ ਨੂੰ ਕਹਿਲਾ ਭੇਜਿਆ ਵੀ ਜਿਸ ਜਿਸ ਕਿਸੇ ਵਸਤੂ ਦੀ ਤੁਹਾਨੂੰ ਜ਼ਰੂਰਤ ਹੈ ਉਹ ਸੰਦੇਸ਼ ਦੇ ਦਿਓ, ਮੈਂ ਲੈ ਆਊਂਗਾ।
ਤੋ ਸਭ ਰਾਣੀਆਂ ਨੇ ਹਾਰ ਸ਼ਿੰਗਾਰ ਦਾ ਜੈਸਾ ਸਾਡਾ ਮੰਗ ਹੁੰਦੀ ਹੈ ਅੰਦਰਲੀ ਵੈਸਾ ਲਿਖ ਦਿੱਤਾ। ਇੱਕ ਰਾਣੀ ਛੋਟੀ ਜਿਹੜੀ ਸਾਰੀਆਂ ਦੀ ਨਜ਼ਰ ਵਿੱਚ ਇੱਕ ਪਗਲੀ ਸੀ, ਉਹ ਕਹਿਣ ਲੱਗੀ ਕਿ ਮੈਨੂੰ ਕਿਸੇ ਹਾਰ ਸ਼ਿੰਗਾਰ ਦੀ ਜ਼ਰੂਰਤ ਨਹੀਂ, ਜੋ ਤੁਸੀਂ ਘਰੇ ਆ ਗਏ ਤੇ ਮੇਰੇ ਸਾਰੇ ਸ਼ਿੰਗਾਰ ਲੱਗ ਜਾਣਗੇ, ਔਰਤ ਦਾ ਸ਼ਿੰਗਾਰ ਹੀ ਪਤੀ ਹੈ, ਤੁਹਾਡੀ ਜ਼ਰੂਰਤ ਹੈ। ਹੁਣ ਰਾਜਾ ਜਦ ਬਾਹਰੋਂ ਯੂਰਪ ਦੇ ਵਿੱਚੋਂ ਆਇਆ, ਉਹ ਸਾਰੀਆਂ ਦੀਆਂ ਜੋ ਜੋ ਮੰਗੀਆਂ ਸੀ ਵਸਤੂਆਂ ਸਭ ਲਿਆਇਆ। ਹੁਣ ਜਿਸ ਰਾਣੀ ਨੇ ਉਸ ਨੂੰ ਮੰਗਿਆ ਸੀਗਾ ਉਹਦੇ ਘਰੇ ਜਾ ਕੇ ਉਹ ਬੈਠ ਗਿਆ। ਹੁਣ ਪਿਆਰਿਓ, ਜਿੱਥੇ ਰਾਜਾ ਸੀਗਾ ਉੱਥੇ ਕਿਸ ਵਸਤੂ ਦੀ ਕਮੀ ਸੀ? ਉਹ ਰਾਣੀ ਨੂੰ ਸੁਹਾਗ ਵੀ ਮਿਲਿਆ, ਵਸਤੂਆਂ ਵੀ ਮਿਲ ਗਈਆਂ। ਇਸੇ ਤਰ੍ਹਾਂ ਜਦੋਂ ਅਸੀਂ, ਕੋਈ ਤਾਂ ਕਹਿੰਦਾ ਮੇਰੀ ਬਿਮਾਰੀ ਦੂਰ ਹੋਵੇ, ਕੋਈ ਕਹਿੰਦਾ ਬੇਰੁਜ਼ਗਾਰੀ ਦੂਰ ਹੋਵੇ, ਕੋਈ ਕਹਿੰਦਾ ਮੇਰਾ ਮੁਕੱਦਮਾ ਫਤਿਹ ਹੋਵੇ, ਕੋਈ ਕਹਿੰਦਾ ਲੜਕੀ ਨਹੀਂ ਲੜਕਾ ਹੀ ਹੋਵੇ। ਤੁਸੀਂ ਸੋਚ ਕੇ ਦੇਖ ਲਓ, ਦੁਨੀਆਂ ਦੀਆਂ ਚੀਜ਼ਾਂ ਮੰਗਦੇ ਹੈ ਉਹ ਮਿਲ ਜਾਂਦੀਆਂ ਹਨ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ। ਲੇਕਿਨ ਉਹ ਰਾਣੀਆਂ ਦੀ ਤਰ੍ਹਾਂ ਉਹ ਵਸਤੂਆਂ ਲੈ ਲਈਆਂ, ਲੇਕਿਨ ਸੁਹਾਗ ਜਿਹੜਾ ਪਤੀ ਪਰਮਾਤਮਾ ਉਹ ਤਾਂ ਨਹੀਂ ਮਿਲਦਾ ਗਾ। ਹੁਣ ਇੱਕ ਐਸੀ ਵੀ ਰਾਣੀ ਹੁੰਦੀ ਹੈ ਜਿਹੜੀ ਉਹ ਪਤੀ ਨੂੰ ਮੰਗਦੀ ਹੈ, ਉਹਦੇ ਅੰਦਰ ਉਹ ਗੁਰੂ ਦੇਵ ਉਹਦਾ ਪਤੀ ਆਪਦੀਆਂ ਸਾਰੀਆਂ ਬਰਕਤਾਂ ਲੈ ਕੇ ਬੈਠ ਜਾਂਦਾ ਹੈ। ਇਸ ਵਾਸਤੇ ਜਿਹੜਾ ਮੈਂ ਦੱਸਦਾ ਹੁੰਦਾ ਹੈ ਕਿ ਮਹਾਰਾਜ ਨੂੰ ਮੈਂ ਕਿਹਾ ਮੇਰਾ ਦਿਲ ਦਿਮਾਗ ਖਾਲੀ ਹੈ ਮੇਰੇ ਗੁਰੂ ਦੇ ਅੱਗੇ, ਕਿਉਂਕਿ ਮੈਂ ਦੁਨੀਆਦਾਰੀ ਵਾਲਾ ਬੰਦਾ ਹੀ ਨਹੀਂ ਸੀਗਾ ਵੀ ਮੈਂ ਉਹ ਤੋਂ ਮੰਗਦਾ ਕੁਛ। ਜਿਸ ਦਰਬਾਰ ਚੋਂ ਬਿਨਾਂ ਮੰਗਿਆ ਸਭ ਕੁਛ ਮਿਲਣਾ, ਜਿਹੜਾ ਅੰਦਰ ਬੈਠਾ ਸਭ ਕੁਛ ਜਾਣਦਾ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਪੈ ਕਰੀਏ ਅਰਦਾਸ? ਇਹਦਾ ਮਤਲਬ ਇਹ ਹੈ ਕਿ ਅਸੀਂ ਸਿਆਣੇ ਹੈ, ਉਹ ਕਮਲਾ ਹੈ, ਉਹ ਬੋਲਾ ਹੈ, ਅਸੀਂ ਸੁਣਾਉਣ ਲੱਗੇ ਹੈ ਕਿ ਸਾਨੂੰ ਆਹ ਦੇ ਆਹ ਦੇ। ਤੋ ਜਿਹੜੇ ਭਜਨ ਸਿਮਰਨ ਕਰਦੇ ਹੈ ਉਹਨਾਂ ਦਾ ਇਸ ਪਾਸੇ ਸੁਪਨੇ 'ਚ ਵੀ ਖਿਆਲ ਨਹੀਂ ਜਾਂਦਾ ਗਾ, ਉਹਨਾਂ ਦਾ ਮਤਲਬ ਤਾਂ ਭਜਨ ਕਰਨਾ, ਜੋ ਗੁਰੂ ਨੇ ਕਿਹਾ ਉਹ ਹੁਕਮ ਮੰਨਣਾ ਹੈ। ਮੈਂ ਦੱਸਦਾ ਨਾ ਕਿ ਮੈਨੂੰ ਹੁਕਮ ਮੰਨਣ ਦੀ ਆਦਤ ਆਰਮੀ 'ਚ ਪਈ। ਆਰਮੀ ਦਾ ਬੜਾ ਸਖਤ ਕਾਨੂੰਨ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਜੋ ਤੁਹਾਨੂੰ ਹੁਕਮ ਹੈ ਉਹ ਕਰੋ, ਸਵਾਲ ਜਵਾਬ ਬਾਅਦ ਮੇ ਆ ਕੇ ਕਰੋ। ਇਹੀ ਹੈ, ਜੇਕਰ ਤੁਸੀਂ ਇਸ ਲਫ਼ਜ਼ ਨੂੰ ਜਾਂ ਇਸ ਤੁਸੀਂ ਖਿਆਲ ਨੂੰ ਲੈ ਕੇ ਦਿਮਾਗ ਵਿੱਚ ਗੁਰੂ ਦੀ ਭਗਤੀ ਕਰੋ, ਜੋ ਗੁਰੂ ਕਹਿੰਦਾ ਸੀ ਉਹ ਕਰੀਏ, ਤੋ ਪਿਆਰੇ ਫਿਰ ਕਮੀ ਕਿਹੜੀ ਬਾਤ ਦੀ ਹੈ? ਗੁਰੂ ਦੀ ਡਿਊਟੀ ਹੈ, ਫਿਰ ਉਹ ਦਰਬਾਰ ਚੋਂ ਬਿਨਾਂ ਮੰਗਿਆ ਮਿਲਦਾ ਹੈ। ਪੱਛਮ ਚੋਂ ਇੱਕ ਮੇਮ ਆਈ, ਮੈਂ ਉਦੋਂ 16 PS ਚ ਹੁੰਦਾ ਸੀ। ਉਹ ਕਹਿੰਦੀ ਮੇਰਾ ਦਿਲ ਕਰਦਾ ਹੈ ਕਿ ਮੈਂ ਬਾਹਲੇ ਸਾਰੇ ਬੱਚੇ ਪੈਦਾ ਕਰਾਂ। ਤੋ ਮੈਂ ਹੱਸ ਪਿਆ, ਮੈਂ ਕਿਹਾ ਵੀ ਮਹਾਰਾਜ ਕਿਰਪਾਲ ਦਾ ਦਰਬਾਰ ਹੈ, ਜੈਸਾ ਕੋਈ ਮੰਗਦਾ ਉਹਨੂੰ ਮਿਲ ਜਾਂਦੇ ਹੈ। ਉਹ ਇੱਥੇ ਹੁਣ ਸਤਸੰਗ ਚ ਵੀ ਹੈ, ਕਈ ਵਾਰੀ ਹਾਸਾ ਨਿਕਲ ਜਾਂਦਾ ਦੇਖ ਕੇ।
ਜਦ ਗਈ 10 ਕੁ ਮਹੀਨਿਆਂ ਬਾਅਦ ਬੱਚੇ 2 ਪੈਦਾ ਹੋਏ। ਤੋ ਜਦ ਅਸੀਂ ਫੇਰ ਉਹਦੇ ਕੋਲੇ ਗਏ, ਅਜੇ ਬੱਚਾ ਦੂਜਾ ਛੋਟਾ ਹੀ ਸੀਗਾ, ਅਸੀਂ ਫੇਰ ਜਦੋਂ 10 ਕੁ ਮਹੀਨਿਆਂ ਬਾਅਦ ਅਸੀਂ ਗਏ, ਇੱਕ ਬੱਚਾ ਚੱਕਣ ਵਾਲੀ ਹੋਰ ਸਾਥ ਰੱਖੀ, ਇੱਕ ਉਂਗਲੀ ਨਾਲ ਲਾਇਆ, ਤੋ ਅਮਰੀਕਨ ਤਾਂ ਜਾਣਦੇ ਹੈ, ਇੱਕ ਇੱਥੇ ਢੂਹੀ ਤੇ ਰੱਖਿਆ, ਕਿਉਂਕਿ ਸਾਡੇ ਹਿੰਦੁਸਤਾਨੀਆਂ ਦੇ ਕੋਲੇ ਤਾਂ ਐਸਾ ਕੋਈ ਚੀਜ਼ ਨਹੀਂ ਹੁੰਦੀ, ਇੱਥੇ ਮੋਢਿਆਂ ਤੇ ਊਂ ਬਿਠਾਉਂਦੇ ਆ, ਇਹਨਾਂ ਦੇ ਬਣਿਆ ਹੁੰਦਾ ਪਿੱਛੇ ਚੋਲਾ, ਉਹਦੇ ਵਿੱਚ ਬੱਚਾ ਪਾਇਆ ਹੁੰਦਾ, ਇੱਕ ਅਗਲੇ ਪਾਸੇ ਲਟਕਾਇਆ ਹੁੰਦਾ, ਉਹ ਵੀ ਇੱਕ ਬਣਿਆ ਹੁੰਦਾ ਹੈ। ਤੋ ਮੈਂ ਦੇਖ ਕੇ ਹੱਸ ਪਿਆ, ਮੈਨੂੰ ਕਹਿੰਦੀ ਆ ਦੇਖ ਹੱਥ ਬੰਦੇ ਆ ਅੱਗੇ ਵਾਸਤੇ ਨਾ ਕਿਤੇ। ਸੋ ਪਿਆਰਿਆ, ਇਹ ਦਰਬਾਰ ਦੇ ਅੰਦਰ ਗੁਰੂ ਕਿਰਪਾਲ ਜੈਸੀ ਜੈਸੀ ਕਿਸੇ ਮੰਗ ਹੈ ਵੈਸੀ ਵੈਸੀ ਦੇ ਦਿੰਦਾ ਹੈ। ਜਿਹੜਾ ਗੁਰੂ ਨੂੰ ਮੰਗਦਾ ਹੈ ਉਹਦੇ ਕੋਲ ਗੁਰੂ ਆ ਜਾਂਦਾ ਹੈ। ਸੋ ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ ਕਿ ਸਾਧੂ ਸੰਗ ਦਾ ਕੀ ਫਾਇਦਾ ਹੋਇਆ, ਮੇਰੇ ਅੰਦਰੋਂ ਜਲਨ ਨਿਕਲ ਗਈ, ਹੁਣ ਮੈਨੂੰ ਨਾ ਕੋਈ ਵੈਰੀ ਦੀਦਾ ਹੈ, ਸਾਰੇ ਸੱਜਣ ਹੀ ਸੱਜਣ ਹੈ, ਨਾ ਕੋਈ ਮੈਨੂੰ ਅਮਰੀਕਨ ਅਲੱਗ ਦਿਸਦਾ ਹੈ, ਨਾ ਮੈਨੂੰ ਕੋਈ ਹਿੰਦੁਸਤਾਨੀ ਅਲੱਗ ਦਿਸਦਾ ਹੈ, ਨਾ ਮੈਨੂੰ ਕੋਈ ਔਰਤ ਹੀ ਅਲੱਗ ਦਿਸਦੀ ਹੈ, ਨਾ ਮਰਦ ਹੀ। ਸਭ ਦੇ ਅੰਦਰ ਸੰਤਾਂ ਦੀ ਨਜ਼ਰ ਆਤਮਾ ਉੱਤੇ ਹੁੰਦੀ ਹੈ। ਜਿੰਨੀ ਇੱਕ ਅਮੀਰ ਦੀ ਇੱਜ਼ਤ ਹੈ ਉਹਨਾਂ ਦੇ ਸੰਗਤ ਦੇ ਅੰਦਰ, ਉਨੀ ਇੱਕ ਗਰੀਬ ਦੀ ਵੀ ਹੈ, ਜਿੰਨੀ ਇੱਕ ਮਰਦ ਦੀ ਉਨੀ ਔਰਤ ਦੀ ਵੀ ਹੈ, ਕਿਉਂਕਿ ਉਹਨਾਂ ਦੀ ਨਜ਼ਰ ਆਤਮਾ ਦੇ ਉੱਤੇ ਹੁੰਦੀ ਹੈ। ਆਤਮਾ ਨਿਰਦੋਸ਼ ਹੈ, ਵਰਿਆਈ ਜੋ ਹੈ ਉਹ ਮਨ ਦੇ ਵਿੱਚ ਹੈ। ਤੋ ਮਨ ਦੀ ਰੁਕਾਵਟ ਉਹਨਾਂ ਨੇ ਦੂਰ ਕਰ ਲਈ ਹੈ। ਮੈਂ ਪਹਿਲਾਂ ਦੱਸਿਆ ਸੀ ਕਿ ਉਹਨਾਂ ਨੇ ਅੰਦਰ ਮਨ ਨੂੰ ਟਿਕਾਣੇ ਤੇ ਪਹੁੰਚਾ ਕੇ ਮਨ ਔਰ ਆਤਮਾ ਦੀ ਗੰਢ ਖੋਲ ਕੇ ਉਹ ਉਸ ਘਰੇ ਚਲੇ ਗਏ ਜਿੱਥੋਂ ਕਿ ਗੁਰੂ ਨੇ ਨਿਸ਼ਾਨ ਦਿੱਤਾ ਸੀ। ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਸਾਰੇ ਸੰਸਾਰ ਨੂੰ ਆਪਣਾ ਘਰ ਸਮਝਦੇ ਹੈ, ਸਭ ਨਾਲ ਉਹਨਾਂ ਦਾ ਪਿਆਰ ਹੈ, ਉੱਥੇ ਜਾਤੀ ਪਾਤੀ ਦਾ ਕੋਈ ਸਵਾਲ ਨਹੀਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਾਨੂੰ ਕਿੱਥੋਂ ਗਿਆਨ ਹੋਇਆ, ਇਹ ਪਦਾਰਥ ਬਈ ਕਿੱਥੋਂ ਮਿਲਿਆ, ਸਾਡੇ ਗੁਰੂ ਦੀ ਸੰਗਤ ਵਿੱਚ ਜਾਣਨਾ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ, ਮੈਲ ਗਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਕਹਿਣ ਲੱਗੇ ਜਨਮਾਂ ਜਨਮਾਂਤਰਾਂ ਦੀ ਮੈਲ ਸੰਗਤ ਦੇ ਵਿੱਚ ਆ ਕੇ ਲਹੇਗੀ, ਕਰੋੜਾਂ ਕਿਸਮ ਦੇ ਪਾਪ ਸੀ ਜਿਹੜੇ ਉਹ ਧੋਤੇ ਗਏ, ਆਤਮਾ ਨਿਰਮਲ ਹੋ ਗਈ ਹੈ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ, ਮਨ ਹਾਥੀ ਸੀ, ਆਤਮਾ ਇੱਕ ਕੀੜੀ ਜਿੰਨੀ ਕਮਜ਼ੋਰ ਸੀ, ਇਹਦੇ ਪੰਜੇ ਤੋਂ ਆਜ਼ਾਦ ਹੋ ਗਈ, ਹਾਥੀ ਤੋਂ ਛੁੱਟ ਗਈ, ਕਿਹਦੀ ਕਿਰਪਾ ਨਾਲ ਬਈ, ਗੁਰੂ ਦੀ ਨਾਲ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ,
ਸਗਲ ਸੰਗ ਹਮ ਕੋ ਬਨ ਆਈ, ਜੋ ਪ੍ਰਭ ਕੀਨੋ ਸੋ ਪਲ ਮਾਨਿਓ, ਏ ਸੁਮਤ ਸਾਧੂ ਤੇ ਪਾਈ। ਜਦੋਂ ਅਸੀਂ ਮਹਾਤਮਾ ਦੀ ਸੰਗਤ ਵਿੱਚ ਜਾਂਦੇ ਹਾਂ, ਸੰਤਾਂ ਨੂੰ ਪਿਆਰ ਨਾਲ ਦੱਸਦੇ ਆ ਕਿ ਜਿਹੜਾ ਸੰਸਾਰ ਹੈ ਇਹ ਗੁਰੂ ਨਾਨਕ ਨੇ ਕੂੜ ਝੂਠਾ ਸੁਪਨੇ ਦੀ ਨਿਆਈ ਕਰਕੇ ਬਿਆਨ ਕੀਤਾ ਹੈ। ਇੱਥੇ ਜਿਹੜਾ ਪੈਦਾ ਹੁੰਦਾ ਹੈ ਉਹਨੇ ਇੱਕ ਦਿਨ ਸੰਸਾਰ ਜ਼ਰੂਰ ਛੱਡਣਾ ਹੈ, ਚਾਹੇ ਕਿਤਨਾ ਵੀ ਕੋਈ ਵਡੀ ਹੈ, ਪੈਗੰਬਰ ਹੈ, ਹਰ ਇੱਕ ਆਪੋ ਆਪਣੀ ਵਾਰੀ ਇਹ ਸੰਸਾਰ ਨੂੰ ਛੱਡ ਕੇ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਰਾਮ ਗਿਓ, ਅਨੇਕਾਂ ਵਾਰੀ ਇੱਥੇ ਰਾਮ ਆ ਕੇ ਵੀ ਗਿਆ, ਰਾਮ ਗਿਓ ਰਾਵਣ ਗਿਓ, ਅਨੇਕਾਂ ਵਾਰੀ ਰਾਵਣ ਵੀ ਆ ਕੇ ਗਿਆ, ਅਨੇਕਾਂ ਵਾਰੀ ਕ੍ਰਿਸ਼ਨ ਆ ਕੇ ਗਿਆ, ਰਾਮ ਗਿਓ ਰਾਵਣ ਗਿਓ, ਜਾਂ ਕੋ ਬਹੁ ਪਰਿਵਾਰ, ਜਿਨ੍ਹਾਂ ਦੇ ਬੜੇ ਬੜੀਆਂ ਲੰਮੀਆਂ ਉਮਰਾਂ ਸੀਗੀਆਂ, ਭੋ ਕੇ ਉਹ ਵੀ ਗਏ, ਕਹੋ ਨਾਨਕ ਥਿਰ ਕੁਛ ਨਹੀਂ ਤੇ ਸੁਪਨੇ ਜਿਉ ਸੰਸਾਰ, ਚਿੰਤਾ ਤਾਂ ਕੀ ਕੀਜੀਏ ਜੇ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨੀ ਕੋਈ। ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕੌਣ ਭਾਣਾ ਮੰਨੇਗਾ ਬਈ ਜਿਹੜਾ ਅੰਦਰ ਜਾਂਦਾ ਹੈ। ਮਹਾਰਾਜ ਸਾਵਨ ਸਿੰਘ ਦੱਸਦੇ ਹੁੰਦੇ ਸੀਗੇ ਵੀ ਕਿਸ ਤਰ੍ਹਾਂ ਉਹਨਾਂ ਦਾ 32 ਸਾਲ ਦਾ ਲੜਕਾ ਸੀ, ਉਬਰਸੀਅਰ ਲੱਗਿਆ ਹੋਇਆ ਸੀ, ਹਾਲਾਂਕਿ ਕਰਨ ਕਾਰਨ ਸੀ ਮਹਾਰਾਜ ਜੀ ਤੋਂ ਬਿਆਸ ਸਟੇਸ਼ਨ ਦੇ ਉੱਤੇ ਉਹਨਾਂ ਨੇ ਸਾਹਸ ਪੂਰਾ ਕਰਾਇਆ ਵੀ ਮੈਂ ਜੇ ਡੇਰੇ ਚੱਕ ਕੇ ਲਗਿਆ ਤਾਂ ਉੱਥੇ ਬੀਬੀ ਰੁਕੋ ਸੀ, ਉਹਨੇ ਕਹਿਣਾ ਵੀ ਤੁਸੀਂ ਇਸ ਨੂੰ ਰੱਖੋ। ਤਾਂ ਕਹਿੰਦੇ ਸੰਤਾਂ ਦੀ ਗੁਰਮੁਖਤਾ ਦੇ ਵਿੱਚ ਫਰਕ ਪੈਂਦਾ ਹੈ, ਸੰਤ ਉਸ ਪਰਮਾਤਮਾ ਦੇ ਸ਼ਰੀਕ ਬਣ ਕੇ ਨਹੀਂ ਰਹਿੰਦੇ ਹੁੰਦੇ ਗੇ, ਉਹ ਉਹਦੇ ਪੁੱਤਰ ਬਣ ਕੇ ਰਹਿੰਦੇ ਹੈ। ਪੁੱਤਰ ਉਹ ਹੈ ਜਿਹੜਾ ਬਾਪ ਦੀ ਕੀਤੀ ਨੂੰ ਅਲੱਦੇ ਨਾ, ਪਲਟੇ ਨਾ। ਤੋਂ ਕਹਿਣ ਲੱਗੇ ਉੱਥੇ ਜਦ ਉਹਦੇ ਸਵਾਸ ਪੂਰੇ ਹੋਏ, ਮੈਂ ਆਪਦੇ ਦਿਲ ਨੂੰ ਫਰੋਲਿਆ ਸੀਗਾ, ਨਾ ਉਹਦੇ ਵਿੱਚ ਕੋਈ ਖੁਸ਼ੀ ਸੀ ਨਾ ਗਮੀ ਸੀ। ਕਹਿੰਦੇ ਵੀ ਕਿਹਦੀ ਕਿਰਪਾ ਸੀ? ਬਾਬਾ ਜੈਮਲ ਸਿੰਘ ਦੀ, ਜਿਨ੍ਹਾਂ ਨੇ ਮੈਨੂੰ ਉਸ ਇਮਤਿਹਾਨ ਦੇ ਵਿੱਚ ਖੁਦ ਹੀ ਪਾਸ ਕੀਤਾ। ਫਿਰ ਉਹ ਕਹਿੰਦੇ ਹੁੰਦੇ ਜੇ ਬਾਹਰੋਂ ਉਹ ਥਾਪੜ ਦਾ ਤੇ ਅੰਦਰ ਹੱਥ ਹੁੰਦਾ ਹੈ। ਇਸੇ ਤਰ੍ਹਾਂ ਮਹਾਰਾਜ ਕਿਰਪਾਲ ਨੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਆਪਣਾ ਬੱਚਾ, ਪਤਨੀ ਤੋਰੇ, ਔਰ ਰਾਜਾ ਰਾਮ ਸਰਾਫ ਜਿਹੜਾ ਮਹਾਰਾਜ ਸਾਵਣ ਸਿੰਘ ਦਾ ਖਾਸ ਪ੍ਰੇਮੀਆਂ ਦੇ ਵਿੱਚੋਂ ਸੀ, ਉਹ ਜਦੋਂ ਸ਼ਮਸ਼ਾਨ ਭੂਮੀ ਦੇ ਵਿੱਚ ਮਹਾਰਾਜ ਜੀ ਆਪਦੇ ਲੜਕੇ ਦਾ ਸੰਸਕਾਰ ਕਰਨ ਗਏ, ਉਦੋਂ ਉਹਨੇ ਦੇਖਿਆ ਕਿ ਇਹ ਤਾਂ ਇਸ ਤਰ੍ਹਾਂ ਤੁਰਿਆ ਫਿਰਦਾ ਹੈ ਵੀ ਜਿਵੇਂ ਕਿਸੇ ਦਾ ਹੁੰਦਾ ਲੜਕਾ।
ਉਹਨਾਂ ਦੇ ਵਿਸ਼ਵਾਸ ਨੂੰ ਦੇਖ ਕੇ ਉਹ ਮਹਾਰਾਜ ਸਾਵਣ ਸਿੰਘ ਦੀ ਸੰਗਤ ਦੇ ਵਿੱਚ ਆਇਆ। ਫਿਰ ਉਹਨੂੰ ਪਤਾ ਲੱਗਿਆ ਵੀ ਕਿਸੇ ਪੂਰੇ ਗੁਰੂ ਦਾ ਸ਼ਿਸ਼ਿਆ ਹੈ। ਤੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਸਾਨੂੰ ਸੰਗਤ ਦੇ ਵਿੱਚ ਸੋਝੀ ਆ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਜੋ ਪ੍ਰਭ ਕੀਨੋ ਸੋ ਭਲ ਮਾਨਿਓ। ਅਸੀਂ ਪਰਮਾਤਮਾ ਦੇ ਵਿੱਚ ਨੁਕਸ ਨਹੀਂ ਕੱਢੇ, ਉਹਨੇ ਜਿਹੜਾ ਕਰ ਦਿੱਤਾ। ਹੁਣ ਤੁਸੀਂ ਸੋਚ ਕੇ ਦੇਖ ਲਓ, ਇਹ ਉਸ ਮਹਾਤਮਾ ਦੀ ਬਾਣੀ ਹੈ ਜਿਸ ਨੂੰ ਉਸ ਵਕਤ ਦੀ ਹਕੂਮਤ ਨੇ ਸਕੇ ਭਰਾ ਨੇ ਸਿਖਾ ਕੇ ਗੈਰ ਮਨੁੱਖੀ ਤਸੀਹੇ ਦਿੱਤੇ ਸੀ। ਗਰਮ ਰੇਤਾ ਸਿਰ ਵਿੱਚ ਪਵਾਇਆ ਤੋ ਗਰਮ ਤਵੀ ਦੇ ਉੱਤੇ ਬਿਠਾ ਦਿੱਤਾ। ਲੇਕਿਨ ਫਿਰ ਵੀ ਜੋ ਇਹਨਾਂ ਦਾ ਦੋਸਤ ਆਇਆ ਮੀਆਂ ਮੀਰ, ਉਹ ਕਹਿਣ ਲੱਗਾ ਤੂੰ ਮੈਨੂੰ ਜੇ ਹੁਕਮ ਦੇ ਤੇ ਮੈਂ ਲਾਹੌਰ ਦੀ ਦਿੱਲੀ ਦੀ ਇੱਟਾਂ ਪੜਵਾ ਦੇਵਾਂ। ਉਹ ਕਹਿਣ ਲੱਗਾ ਦੇਖ ਬਈ ਮੀਆਂ ਮੀਰ, ਇਹ ਤਾਂ ਮੈਂ ਵੀ ਕਰ ਸਕਦਾ ਹੈ, ਪਰ ਉਹਦਾ ਭਾਣਾ ਤੇਰਾ ਭਾਣਾ ਮੀਠਾ ਲਾਗੇ ਨਾ ਪਦਾਰਥ ਨਾਨਕ ਮੰਗੇ। ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਦੀ ਇਹ ਬਾਣੀ ਹੈ। ਕਹਿਣ ਲੱਗੇ ਜਿਹੜਾ ਪ੍ਰਮਾਤਮਾ ਨੇ ਕਰ ਦਿੱਤਾ ਉਹ ਸਾਡੇ ਫਾਇਦੇ ਜੀ ਕਰਦਾ ਹੈ, ਸੋ ਭਲ ਮਾਨਿਓ। ਉਸ ਦੇ ਅੱਗੇ ਸਿਰ ਝੁਕਾਤਾ। ਮਹਾਤਮਾ ਸਾਨੂੰ ਦੱਸਦੇ ਆ ਜਦ ਉਹਦਾ ਭਾਣਾ ਟਲਦਾ ਹੀ ਨਹੀਂ ਤਾਂ ਉਹਦੇ ਅੱਗੇ ਸਿਰ ਨਮਾਉਣ ਦੇ ਵਿੱਚ ਹੀ ਫਾਇਦਾ ਹੈ। ਜਿਸ ਠਾਕਰ ਸੋ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਿਮਸ਼ਕਾਰਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ ਜਿਹਦੇ ਅੱਗੇ ਤੁਹਾਡਾ ਜ਼ੋਰ ਨਹੀਂ ਚੱਲ ਸਕਦਾ ਉੱਥੇ ਨਿਮਸ਼ਕਾਰ ਕਰਨ ਚ ਤੁਸੀਂ ਫਾਇਦਾ ਉਠਾਓਗੇ। ਹਾਂ ਬਈ ਜੋ ਪ੍ਰਭ ਕੀਨੋ ਸੋ ਪਲ ਮਾਨਿਓ ਸੁਮਤ ਸਾਧੂ ਤੇ ਪਾਈ ਸਭ ਮੈਂ ਰਵ ਰਿਆ ਪ੍ਰਭ ਏਕੋ ਪੇਖ ਪੇਖ ਨਾਨਕ ਬਿਗਸਾਈ। ਹੁਣ ਕਿਹਨੂੰ ਅਸੀਂ ਬੁਰਾ ਕਹੀਏ, ਸਾਰੇ ਬਣਾਉਣ ਵਾਲਿਆਂ ਤਾਂ ਇੱਕੋ ਹੀ ਪਰਮਾਤਮਾ, ਸਭ ਨੂੰ ਸਭ ਦੇ ਅੰਦਰ ਉਹ ਬੈਠਾ ਹੈ। ਸਭ ਮੈਂ ਰਵ ਰਿਹਾ ਪ੍ਰਭ ਏਕੋ। ਮੁਸਲਮਾਨਾਂ ਦੀ ਪਵਿੱਤਰ ਕੁਰਾਨ ਦੇ ਅੰਦਰ ਆਉਂਦਾ ਹੈ ਰਬੀਲ ਆਲਮੀਨ, ਉੱਥੇ ਇਹ ਨਹੀਂ ਲਿਖਿਆ ਕਿ ਰਬੀਲ ਮੁਸਲਮੀਨ, ਕਿ ਉਹ ਪਰਮਾਤਮਾ ਜਿਹੜਾ ਖੁਦਾ ਹੈ ਉਹ ਸਾਰੇ ਆਲਮ ਦਾ ਹੈ। ਉੱਥੇ ਇਹ ਨਹੀਂ ਲਿਖਿਆ ਸਿਰਫ ਮੁਸਲਮਾਨਾਂ ਦਾ ਹੀ ਖੁਦਾ ਹੈ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ ਵੀ ਇੱਕੋ ਹੀ ਹੈ ਉਹ ਪਰਮਾਤਮਾ ਸਾਰਿਆਂ ਦਾ। ਹੁਣ ਅਸੀਂ ਜਵਾਨ ਨਾ ਤਾਂ ਦੇਖ ਲਓ ਰੋਜ਼ ਅਰਦਾਸ ਕਰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗੁਰੂ ਨਾਨਕ ਨੇ ਸਾਨੂੰ ਕਿੱਡੀ ਵੱਡੀ ਅਰਦਾਸ ਦਿੱਤੀ ਹੈ ਜੇ ਅਸੀਂ ਅਮਲ ਕਰੀਏ ਤਾਂ ਸਾਰਿਆਂ ਦਾ ਭਲਾ ਮੰਗਣਾ।
ਤੋ ਇਹੀ ਹੈ ਜਿਹੜਾ ਕੋਈ ਕਿਸੇ ਦੀ ਨਿੰਦਿਆ ਕਰਦਾ ਹੈ, ਕਿਸੇ ਨਾਲ ਈਰਸ਼ਾ ਕਰਦਾ ਹੈ ਇੱਕ ਸਮਾਜ ਦੂਸਰੇ ਨਾਲ, ਤੋ ਕਹਿਣ ਲੱਗੇ ਉਹ ਭਗਵਾਨ ਦੀ ਨਿੰਦਿਆ ਕਰੀ ਜਾਂਦਾ, ਖੁਦਾ ਦੀ ਨਿੰਦਿਆ ਕਰੀ ਜਾਂਦਾ, ਰਾਮ ਦੀ ਨਿੰਦਿਆ ਕਰੀ ਜਾਂਦਾ, ਕਿਉਂਕਿ ਉਹ ਸਾਰਿਆਂ ਦੇ ਵਿੱਚ ਜਦੋਂ ਬੈਠਾ ਹੈ। ਕਹਿੰਦੇ ਰਵ ਰਿਹਾ ਸਭ ਏਕੋ ਪੇਖ ਪੇਖ ਨਾਨਕ ਵਿਗਸਾਈ। ਅਸੀਂ ਤਾਂ ਹੈਰਾਨ ਹੈ ਕਿ ਉਹ ਪਰਮਾਤਮਾ ਕਿਸ ਤਰ੍ਹਾਂ ਯੁਗਤੀ ਦੇ ਨਾਲ ਜੀਵਾਂ ਦੇ ਅੰਦਰ ਬੈਠਾ ਹੋਇਆ ਹੈ, ਰਾਮ ਚ ਰੋ ਕੇ ਬੈਠ ਕੇ ਤੇ ਸਭ ਕਾ ਚਾਰਾ ਲੇ, ਜਾਂ ਕਿ ਜੈਸੀ ਚਾਕਰੀ ਤਾਂ ਕੋ ਤੈ ਸਾਦੇ, ਫੇਰ ਸਭ ਦਾ ਲੇਖਾ ਜੋਖਾ ਕਿਸ ਤਰ੍ਹਾਂ ਉਹ ਅੰਦਰ ਕਰੀ ਜਾਂਦਾ ਹੈ, ਜੈਸਾ ਕੋਈ ਬੀਜ ਦਾ ਵੈਸਾ ਵੱਢਣ ਵਾਸਤੇ ਆ ਜਾਂਦਾ ਹੈ। ਸੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਸਤਸੰਗ ਦੇ ਅੰਦਰ ਬੜੀ ਮਹਿਮਾ ਕਰਕੇ ਸਾਨੂੰ ਦੱਸੀ ਹੈ ਕਿ ਸਾਧੂ ਦੀ ਸੰਗਤ ਜਾ ਕੇ ਕੀ ਫਾਇਦਾ ਹੋਇਆ, ਸਾਡੇ ਅੰਦਰੋਂ ਜਿਹੜੀ ਹੀਰਸ਼ਾ ਸੀ ਉਹ ਸਮਾਪਤ ਹੋ ਗਈ ਹੈ, ਔਰ ਕੋਈ ਵੈਰੀ ਨਹੀਂ ਨਜ਼ਰ ਆਉਂਦਾ, ਕੋਈ ਬਗਾਨਾ ਨਹੀਂ, ਕਿਉਂਕਿ ਬੁਰਾ ਭਲਾ ਤੇ ਚਿਰ ਆਖਦਾ ਜੇ ਚਿਰ ਹੈ ਦੋ ਮਾਹੇ, ਗੁਰਮੁਖ ਇੱਕ ਪਛਾਣਿਆ ਇੱਕੇ ਮਹਿ ਸਮਾਹੇ। ਜਿੰਨਾ ਚਿਕਰ ਅਸੀਂ ਅੱਖਾਂ ਤੋਂ ਬਾਹਰ ਬਾਹਰ ਹੈ ਉਨਾ ਚਿਕਰ ਅਸੀਂ ਦੁਆਏ ਚ ਫਸੇ ਹੋਏ ਹੈ। ਜਦੋਂ ਅਸੀਂ ਸੰਤਾਂ ਦੇ ਕਹਿਣ ਦੇ ਮੁਤਾਬਕ ਉਹ ਸ਼ਬਦ ਨਾਮ ਦੇ ਨਾਲ ਜੁੜ ਜਾਂਦੇ ਹੈ ਜੋ ਕਣ ਕਣ ਦੇ ਵਿੱਚ ਵਿਆਪਕ ਹੈ, ਤਾਂ ਫਿਰ ਸਾਨੂੰ ਸਮਝ ਆਉਂਦੀ ਹੈ ਕਿ ਉਹ ਸਾਰਿਆਂ ਅੰਦਰ ਬੈਠਾ ਹੈ। ਗੁਰਮੁਖ ਇੱਕ ਪਛਾਣਿਆ, ਗੁਰਮੁਖਾਂ ਨੇ ਉਸ ਇੱਕ ਪਰਮਾਤਮਾ ਦੀ ਪਛਾਣ ਕਰਕੇ ਤੇ ਉਸੇ 'ਚ ਹੀ ਸਮਾਏ, ਉਸੇ ਨਾਲ ਹੀ ਉਹ ਸਾਨੂੰ ਜੋੜਦੇ ਹੈ। ਸੋ ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਣਾਈ। ਸਾਡਾ ਸਭ ਨਾਲ ਪਿਆਰ ਹੈ, ਮੁਹੱਬਤ ਹੈ। ਜੋ ਪ੍ਰਭ ਕੀਨੋ ਸੋ ਭਲ ਮਾਨੋ, ਇਹ ਸੋ ਮਤ ਸਾਧੂ ਤੇ ਪਾਈ। ਉਹ ਪਰਮਾਤਮਾ ਦਾ ਭਾਣਾ ਮੰਨਣਾ ਵੀ, ਉਹ ਮਤ ਕਿੱਥੋਂ ਮਿਲੀ ਬਈ? ਉਹ ਵੀ ਸਾਧੂ ਦੀ ਸੰਗਤ ਦੇ ਵਿੱਚੋਂ ਜਾ ਕੇ, ਗੁਰੂ ਰਾਮਦਾਸ ਜੀ ਚੋਂ। ਸਭ ਨੇ ਰਵ ਰਿਹਾ ਪ੍ਰਭ ਏਕੋ ਪੇਖ ਪੇਖ ਨਾਨਕ ਵਿਗਸਾਈ। ਸੋ ਸਾਨੂੰ ਵੀ ਚਾਹੀਦਾ ਜੋ ਕੁਛ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਪਿਆਰ ਨਾਲ ਸਮਝਾਇਆ ਹੈ, ਅਸੀਂ ਵੀ ਭਜਨ ਸਿਮਰਨ ਕਰਕੇ ਆਪਣੇ ਖਿਆਲ ਨੂੰ ਅੰਦਰ ਉਹ ਸ਼ਬਦ ਨਾਮ ਦੇ ਨਾਲ ਜੋੜੀਏ, ਜੋ ਵਕਤ ਮਿਲਿਆ ਹੈ ਇਸ ਤੋਂ ਫਾਇਦਾ ਉਠਾਈਏ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾਲ ਦਾ ਵਾਕ ਯਾਦ ਰੱਖੀਏ, ਜਿਹੜਾ ਉਹ ਹਮੇਸ਼ਾ ਕਹਿੰਦੇ ਰਹੇ ਕਿ 100 ਕੰਮ ਛੱਡ ਕੇ ਸਤਸੰਗ ਅੰਦਰ ਜਾਓ, 1000 ਕੰਮ ਛੱਡ ਕੇ ਭਜਨ ਅਭਿਆਸ ਦੇ ਵਿੱਚ ਬੈਠੋ। ਜਿਤਨਾ ਚਿਰ ਤੁਸੀਂ ਆਤਮਾ ਨੂੰ ਖੁਰਾਕ ਨਾ ਦੇ ਲਓ, ਉਤਨਾ ਚਿਰ ਤੁਸੀਂ ਤਨ ਨੂੰ ਖੁਰਾਕ ਨਾ ਦਿਓ। ਤਨ ਨੂੰ ਖੁਰਾਕ ਅਸੀਂ ਇਸ ਵਾਸਤੇ ਜ਼ਰੂਰੀ ਸਮਝਦੇ ਹਾਂ ਵੀ ਕਮਜ਼ੋਰ ਹੋ ਜਾਵਾਂਗੇ, ਆਤਮਾ ਦਾ ਸਾਨੂੰ ਗਿਆਨ ਨਹੀਂ। ਜਿਨ੍ਹਾਂ ਨੂੰ ਆਤਮਾ ਦਾ ਗਿਆਨ ਹੈ ਉਹ ਕਹਿੰਦੇ ਕਿ ਆਤਮਾ ਸਾਡੀ ਕਮਜ਼ੋਰ ਹੋ ਚੁੱਕੀ ਹੈ, ਆਤਮਾ ਨੂੰ ਇਦੋਂ ਵੀ ਜ਼ਿਆਦਾ ਲੋੜ ਹੈ ਖੁਰਾਕ ਦੀ। ਇਸ ਵਾਸਤੇ ਸਾਨੂੰ ਹਮੇਸ਼ਾ ਹੀ ਸਤਸੰਗ ਦੇ ਅੰਦਰ ਜਾਣਾ ਹੈ। ਜੋ ਕੁਛ ਸਤਸੰਗ ਦੇ ਅੰਦਰੋਂ ਅਸੀਂ ਸੁਣਦੇ ਹਾਂ ਉਸ ਨੂੰ ਵਿਚਾਰਨਾ ਹੈ ਕਿ ਸੰਗਤ ਦੇ ਅੰਦਰ ਕੀ ਸੁਣਿਆ, ਸਾਡੇ ਅੰਦਰ ਕੀ ਕਮੀਆਂ ਹਨ, ਇਹਨਾਂ ਨੂੰ ਦੂਰ ਅਸੀਂ ਕਿਸ ਤਰ੍ਹਾਂ ਭਜਨ ਸਿਮਰਨ ਕਰਕੇ ਕਰਨਾ ਹੈ। ਸੋ ਸਾਨੂੰ ਵੀ ਚਾਹੀਦਾ ਅਸੀਂ ਸਤਸੰਗ ਦੇ ਉੱਤੇ ਅਮਲ ਕਰੀਏ। ਅਗਰ ਅਮਲ ਨਾ ਕਰਾਂਗੇ, ਤੁਹਾਨੂੰ ਪਤਾ ਹੀ ਹੈ
ਕਿ ਫਿਰ ਉਹ ਬਾਣੀਏ ਦੀ ਮਿਸਾਲ ਜਿਹੜੀ ਦਿੱਤੀ ਜਾਂਦੀ ਹੈ, ਧੋਤੀ ਝਾੜ ਕੇ ਘਰ ਨੂੰ ਆ ਗਏ, ਇਸ ਤਰ੍ਹਾਂ ਨਹੀਂ ਕਰਨਾ। ਅਗਰ ਅਸੀਂ ਇੱਕ ਸਤਸੰਗ ਦੇ ਵਿੱਚ ਇੱਕ ਐਬ ਛੱਡੀਏ ਤਾਂ ਪਿਆਰਿਓ ਥੋੜ੍ਹੇ ਜਿਹੇ ਸਤਸੰਗਾਂ ਵਿੱਚ ਅਸੀਂ ਮਹਾਤਮਾ ਬਣ ਸਕਦੇ ਹਾਂ, ਸਾਰੇ ਐਬ ਛੱਡ ਸਕਦੇ ਹਾਂ। ਮੈਂ ਦੱਸਦਾ ਹੁੰਦਾ ਹੈ ਕਿ ਮੇਰਾ ਇੱਕ ਦੋਸਤ ਮੇਰੇ ਨਾਲ ਹਰਿਦੁਆਰ ਗਿਆ, ਉਹ ਦੁਕਾਨ ਕਰਦਾ ਹੁੰਦਾ ਸੀਗਾ, ਮੰਝੂ ਵਾਸ ਦੀ ਬਾਤ ਹੈ ਸਾਡੇ ਉੱਥੇ ਗੰਗਾਨਗਰ ਦੀ। ਜਦੋਂ ਅਸੀਂ ਵਾਪਸ ਹਟਣ ਲੱਗੇ, ਮੈਨੂੰ ਕਹਿਣ ਲੱਗਿਆ, ਮੈਂ ਪਹਿਲਾਂ ਇੱਕ ਵਾਰੀ ਆਇਆ ਸੀ, ਉਹ ਤਾਂ ਮੈਂ ਬੈਂਗਣ ਛੱਡ ਗਿਆ ਸੀਗਾ, ਵੀ ਮੈਂ ਬੈਂਗਣ ਨਹੀਂ ਖਾਊਂਗਾ, ਉਹ ਮੈਂ ਪਰਤਗਿਆ ਪਾਲਦਾ ਹੁਣ ਤਾਈਂ, ਹੁਣ ਮੈਂ ਕੀ ਛੱਡ ਕੇ ਜਾਵਾਂ। ਮੈਂ ਕਿਹਾ ਵੀ ਤੂੰ ਸੋਚ ਲੈ, ਨਹੀਂ ਆਦਾ ਤੁਸੀਂ ਦੱਸੋ। ਮੈਂ ਕਿਹਾ ਵੀ ਘੱਟ ਤੋਲਣਾ ਛੱਡ ਦੇ, ਮੈਨੂੰ ਆਦਾ ਇਹ ਤਾਂ ਛੱਡ ਨਹੀਂ ਸਕਦਾ, ਕੇਲਾ ਛੱਡ ਦਿੰਦਾ। ਮੈਂ ਕਿਹਾ ਕੇਲੇ ਦਾ ਤੇ ਬੈਂਗਣ ਦਾ ਕੀ ਕਸੂਰ ਹੈ ਬਈ। ਸੋ ਇਹ ਹੈ ਵੀ ਸੰਤ ਜਿਹੜੇ ਹੈ ਇਹ ਸਾਨੂੰ ਅੰਦਰੋਂ ਐਬ ਛੱਡਣ ਨੂੰ ਕਹਿੰਦੇ ਹੈ, ਵੀ ਅੰਦਰੋਂ ਜਿਹੜੇ ਐਬ ਉਹ ਛੱਡੋ, ਹੋਰ ਨਾ ਕੇਲੇ ਨੇ ਕੁਛ ਵਿਗਾੜਿਆ ਤੇ ਨਾ ਬੈਂਗਣ ਨੇ ਵਿਗਾੜਿਆ ਹੁੰਦਾ ਹੈ। ਸੋ ਧੰਨ ਉਹ ਪਰਮਾਤਮਾ ਕਿਰਪਾਲ ਜੀ ਨੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਆਪਦੀ ਭਗਤੀ ਦਾ ਮੌਕਾ ਦਿੱਤਾ ਬਈ। ਹਾਂ ਬਈ, ਸਭ ਮੇਰਾਵ ਰਿਆ ਪ੍ਰਭ ਏਕੋ, ਪੇਖ ਪੇਖ ਨਾਨਕ ਬਿਗਸਾਈ।